अस्सलाम वालेकुम जी नाजिम, की हाल चाल है तमाम दोस्तों का। मैं थोड़ा सज्जन तो मित्र अरबाज सादिक, अज असी मौजूद हाँ बड़े ही परफॉर्मर छत के उत्ते। और माशाला अरसा कोई 10-15-20 साल तो उस्ताद नौमी PNT कबूतरबाजी ना मुंसलिक ने मेन जड़े लाहौर के जिन्हें भी टूरनामेंट्स होंगे ने जिन्हें शामिल होंगे। कोई भी सीजन ऐसा नहीं गुजरिया, खवाओ गर्मी वाला मौसम है, खवाओ ठंडा मौसम है, खवाओ दरम्याना मौसम है, कोई भी सीज़न ऐसा नहीं गुजरिया जिंदे विच इन्हां दी कोई पोजिशनिंग ना आई हो। हर साल 100% रिजल्ट लैके आते हैं। इस साल जेड़ दे विच भी मौसम बहुत उत्ते थले सी, इन्हां दा 90% रिजल्ट आया। ऑल ओवर तकरीबन लाहौर ने इन्हां दी छतां ना इन्हां दे मुकाबला जा सी 7-8 छतां को हरे होणगे। मैक्सिमम इन्हां दी 35-36 छत्तां नाल बाजी सी, सारियां कोलों 7-8 को हार के सारियां कोलों विन कीती। और बड़े अच्छे मुकाबला जात और बड़े अच्छे परफॉर्मेंस पूरे लाहौर दे विच टूरनामेंट्स दे विच भी अगे आए ने। और बड़े लैवल दे कबूतरबाज ने, बचपन दे कबूतरबाज ने, ते हुण जवानी दे याम दे विच इक अपनी उस्तादी नूं लैके चल रहे ने। उस्ताद मियाँ नदीम बशीर ग्रुप ना इन्हां दा ताल्लुक हैगा ना, उन्होंने मुंसलिक हैगे ने और बड़े अच्छे इंसान है, बड़े वड्डे अखलाक के मालिक है, बड़े मेहमान नवाज ने। तो साड़ी खुशकिस्मती है कि एडे अच्छे हंबल इंसान को असी मौजूद है, उन्होंने इंटरव्यू कर रहे हैं। कबूतर इन्हों को माशाल्लाह बहुत ही आउटस्टैंडिंग ने, 95% तकरीबन इन्हों को चोइसा वाले कबूतर है, उन्होंने रह के ब्रीड भी कर रहे हैं, अच्छे उड़ा भी रहे हैं। अच्छा उड़ान वाला बंदा अच्छा ब्रीडर भी होंगे और उस कबूतर लैके चल रहे पे ने। और बड़े ही रश वाले एरिया दे विच समनाबाद च असीं मौजूद हैगे आ। रश वाला एरिया, कंजस्टिड एरिया, साइडां दे विच साइडां ते मकान ने, घर ने, छत्तां ने, कबूतरबाज भी हैगे ने। इन्ने रश वाले एरिया दे विच जमीन एक मंजिल दे उत्ते असीं बैठे हैं, एक मंजिल दे उत्ते हर सीजन का शौक कर रहे ने। नेरियां दे विच कबूतर भी बिठा रहे ने, साइडां दे खंभे खुंभे भी हैगे ने। बड़ी मुश्किल जगह दे उत्ते बैठ के बड़ा ही आउटस्टैंडिंग रिजल्ट दे रहे ने। तो यह हूँ चलिए उस्ताद होर, उस्ताद नौमी PNT। अस्सलाम वालेकुम सर जी। सर की हाल चाल है? शुक्र ठीक ठाक हो? अल्लाह का शुक्र, अल्लाह का करम। नौमी भाई कदों का शौक कर रहे हो, थोड़ा जहा अपना बैकग्राउंड हिस्टरी भी बारे सानू दसो। शौक तो मैं थोड़ा तुसी लाउड बोलना, तुसी शौक तो मैं बचपन का ही है, बचपन तो शौक कर रहे हैं। उसके अलावा और तुम इस अलावा की दसी है गल? बचपन तो शौक कर रहे हो और शौक जदों जनून च कदों तब्दील होया? जनून बचपन दे शौक है, बचपन दे जनून है। अच्छा, कबूतरबाजी दा ही जनून है। कबूतरबाजी दा जनून, इस तों अलावा कोई शौक नहीं कीता? इस तों अलावा कोई शौक। अच्छा वाह, बाजियां सिलसिला का कदों दा चलदा पिया? बाजियां मैनूं नहीं याद, मैं कदी चिड़ी मारी कीती है, मैं कबूतरबाजी कीती। अच्छा, मैं बाजियां आ राउंडर बाजियां उड़ाईयां ने। मेरे हिसाब नाल जे मैं जेठ नहीं ना विछड़ाए तो मैं प्यारे कभी मिस नहीं किए। असू वसाख के प्यारे मार राउंडर उड़ाना है। मेरा बैकग्राउंड किसी को भी पूछ सकते हो, तो खब्बे दर्जे किसी पर आए हो, किसी को भी पूछोगे तो दस देंगे कि आ राउंडर बाजियाँ उड़ाना है। ठीक है, तुसी एक बाजी मेकर उस्ताद हो और अरसा कोई 15-20 साल तो कह सकते हैं या ज़्यादा हो गया? शौक तो जारी अपनी मेरी छत है जदों की, वह तो मेरी 20 साल ही हो गए, कम अज कम 22 साल हो गए। अपना शौक कर दे इन्ने अरसे, बड़े अप्स एंड डाउन वेखे, गर्मिया वेखिया, प्यारे उड़ाए, जेठ उड़ाया, अच्छे प्यारे उड़ाने वाला बंदा अच्छा जेठ उड़ा सकता? क्योंकि एक बड़ी मिसकनसैप्शन बनी हुई है। उड़ा सकता है, समझदार हो तो जरूर उड़ा सकता है, जो रब ने नॉलेज दिता है तो जरूर उड़ा सकता है। अक्सर क्या जाता ना, मारा खादी तो जरूर उड़ा सकता है। हाँ सही गल, अक्सर क्या जाता यार प्यार का बड़ा चंगा उस्ताद है जेठ च रह जाता। नहीं गल्ला ने गल्ला ही बनिया ने, गल कबूतर होने चाहिए ने तुहाडे को, अच्छे परिंदे अच्छे होण, तुहाडी सांभ थोड़े अच्छी होए, कबूतर उड़दे। असी तो गल करने के परिंदे अच्छे होण ते बने होण, बने होण वो आप उड़दे ने, कोई दवाई दारूआं दी लोड़ नहीं पैंदी। ते दूसरी गल असी ते इही तुहानूं कहांगे कि कबूतर बनने चाहिए ने, बस कबूतर होण तुहाडे को, कबूतर आप उड़दे। ए बनना केड़ा, तैयारी वाला बनना कि ब्रीडिंग वाला बनना? तैयारी वाला बनना, तैयारी वाला कबूतर तैयारी जो है कबूतर आप उड़ता है। सही गल है, तैयारी के बारे में भी सवाल करना है। मैं तो मिसाल दे देना थोड़ी जी कि तुसी फड़कां दे विच भोरे पा रहे हो,
भोरे पा रहे हो, तुम उन्होंने बाजरा पा दे कबूतर उड़ जाए। हाँ, दो बाजियां तेरे कबूतर बाजरे पाने उड़ जाने। हाँ, तो वही उड़ के गल लैनी। वाह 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 वाह। लो जी दोस्तों, अज का जरा ना इंटरव्यू बहुत इंट्रस्टिंग होएगा और बड़ा इनफॉर्मेटिव होएगा, अनोखा इंटरव्यू होएगा। अभी जरा तफसील ना चलेंगे और स्लोली स्लोली चलेंगे। अच्छा, सब तो पहले बाजियां केड़े घर उड़ाइया, कितों स्टार्ट किया बाजियां का? बाजियां मैं जो मैं गुलशन आवी सी उदो मेरी बाजियां बनों थले उड़ दी सन। अफजल घसीटा नाम का बंदा सी, उहदे नाल बनों थले लालू नंबरदार होना सन, उन्हां दे नाल छोड़ी होना दे नाल इन्हां दे नाल ही मेरी उधर बाजियां उड़ दियां सन। लोग बनों थले जाते कतराते सन, तो असी उत्थे गढ़ दे विच बैठ के, तो उत्थे गढ़ च बैठ के उस दौर दे 2000 तन 11 दी 12 दी गल दस्सने, उस दौर च मैं 2-3 दिन लख रुपए का प्यारा मेरी छत उड़िया। वाह, बड़ी दलेरी ना, मतलब शौक करते रहे उ माशाला सैट बनया ऐसा कबूतरा का कि आर राउंडर ही उड़े है, तो 4-5 साल उन्हें न्या नहीं आन दिता उस सैट में। अच्छा नौमी भाई, एक बड़ा ही अहम सवाल, कबूतरबाजी दे विच एक टर्म यूज की तुसी हले की, सैट बनन की टर्म, यार सैट बनया है, वक्त बनया है, लेकिन किसी जगह यह भी सवाल हो कि अगर अच्छी उस्तादी, अच्छी कारीगरी, अच्छी बैकग्राउंड या अच्छे कबूतर तुहाडे को है ने, वो सैट दे मुहताज नहीं होंदे, इस चीज़ नूं मानदे हो? बिल्कुल, क्योंकि अच्छा कबूतर उदो ही बनेगा जो अच्छा उस्ताद चढ़िया है। बिल्कुल, यह भी गल है, बिल्कुल यही गल है, क्योंकि मैं तुहानूं यही गल कहांगा, कबूतर अच्छे होने चाहिए ने, कबूतर लाजमी अच्छे होने, कबूतर अच्छे हो फिर उस्ताद भी काम कर देंगे। कोई कहे गर्मी के 2 घंटे शाम कर लीए तो गल् झूठ, गलें झूठ ने, बेबुनियाद गलां ने, बहस बनती नहीं। हाँ, प्यारे हो सकता, हाँ जी प्यार चल जाता है, प्यार हफ्ते बाद कबूतर उड़ना है, तो नागे नागे तो कबूतर उड़ना है। हाँ, वह मुश्किल आ जाती, वो मुश्किल आ जाती सर। जी गर्मियाँ पैदा सी या जी इस साल गर्मी सी, पिछले साल गर्मी सी, ऐसा लोग कहते गर्मी नहीं पई, वाकई ही नहीं पई, दरमियाना मौसम ही रहा है। सतवीं बाजी जागदा दिन लगा। हाँ, सतवीं बाजी दिन लगा, उस तो अलावा मौसम नॉर्मल ही रहा, वो भी हल्का फुल्का लगा बहुत ज़्यादा, वो 2-3 घंटे लगा, तो उस बाद मौसम लैवल से आ गया 2-3 बजे तो बाद। इन्ने अरसे अपनी जिंदगी दे विच, अपनी होश दे विच कदों कदों बहुत ज़्यादा तलख वेख्या मौसम इन्ने सालों के सन याद होता कि यार उस साल बड़ी गर्मी हुई सी, उस साल बड़ी हुई। मैं 2012 की तुम गल दस रहा, अभी उधरों जेड आया गुलशन आवी, मैं उदो गर्मी देखी सी, उदो गर्मी सी, पिछले साल नहीं सी, पिछले साल भी सी गर्मी, बड़ी अच्छी गर्मी सी पिछले साल भी, लेकिन असी नहीं उड़े जी सा गल कर रहे हो जी, जो तुम्हें असं जो उड़े सन तो पता उदो ऐस बहुत जबरदस्त गर्मी सी, अखीर गर्मी सी, सही गल है, तो यदि गल् ने 46-47 जरिया अभी सुनते रहने, अगे भी तो जिक्र होया कि 46-47 मैं तुम्हें कहा जिस दिन 46-47 खलोई जाता ना 2-4 दिन, माशाल्लाह अपने बजुर्ग जरात ने ना जड़े नमी घटती है डिग पेंदे ने। हाँ सही गल है, सीधे लफ्जा कहे बाबे, हाँ जी लोग 46-47 लोगों ने मजाक बनाया है, 46-47 मैंज किया, 46-47 एक अद्धा दिन पैदा होंगे, 47 खलो जाए, हाँ एक अद्धा दिन खलोंदा उस तो बाद फिर मौसम थले आए, थले आ जाता, सही गल, 47 प्रॉपर नहीं खलोंदा, 47 दा लोकां नूं 47 खलोएगा तो नमी थले आई। और स्पैशली तुसीं लाहौर दी गल कर रहे हो? हाँ जी लाहौर दी, इत्थे कंटिन्यू नहीं खलोंदा, 2-3 दिन खलो गया, 3 दिन खलो, लाहौरों बाहर ते खलो ही नहीं ना सकदा, लाहौर च खलोंदा जे खलोवे ते, हाँ लाहौरों बाहर ते पाकिस्तान दा कोई ऐसा शहर नहीं है जिथे खलोंदा है, खलोंदा है तुहाडे अंदाज़े नाल? नहीं, मुल्तान दा फिर भी क्या जाता है, मुल्तान दा है, हां मुल्तान साडे दोस्त ने यासर भाई उन्होंने मैनूं इस दफा भेजिया, 48 टैंपरेचर सी, 49 टैंपरेचर सी, वाह, ते नमी मैनूं दसी उन्होंने कि 13% सी कि शायद 14% 13 सी 12 सी नमी, उस साइड ते फिर भी ज्यादा ही रहिंदी है, लेकिन फिर भी थल्ले उस दिन थल्ले आई सी नमी। हां अच्छा, इन्नी 1:30 बजे के कबूतरां दे फैसले हो गए सन, सही गल है, इन्ने बजे दे होणे, अगर असीं पुराने उस्तादा को इहो जिहे वाकिया सुनीए ना तो दसदे ने कि बड़े वड्डे लाहौर दे ना नौ 10-10 बजे बुक हो गए, रवि क्या जा सकता कि वह गर्मी नहीं पै रही जो सुबह फैसले हो जाते, कहा जाता ना कि उस्तादी बड़ी तेज हो गई, कबूतर बड़े अच्छे आ गए, लोगों को जदीद अच्छे कबूतर आ गए, अच्छे दाने पानी आ गए,
लोग गहराई ठुक बड़वा लेंगे ने कबूतर थले कबूतर पता नहीं चलता थले की गया वो पुराने दौर दिया पुरानी गल्ला ने जो लुक पिघल दया सन इंज हुंदा सी हुण ओह गल्लां नहीं हैगियां हुण ते जिहड़ा लुक वाला ओह वी बंदोबस्त अगलिआं ने कर लिया है कंक्रीट ही ऐसा पा दिंदे ने कि लुक नहीं पिघल लुक नहीं हुण पिघल गर्मी पै जाए सही गल है जिन्नी मर्जी अच्छा इन्नी गर्मी च कबूतर नूं सरवाइव कराउण वास्ते फकाना ही पैंदा जी गैब हो जाए कबूतर थुकीए कबूतर सवेरे उठ के चले जाए अपनी जगह दे ते खलो जाए कबूतर उठ के फिर बैठ कबूतर तैयार कीता होए तुसीं कबूतर उठ के बैठ कबूतर बस सादी नजरी ते उठ के ही बैठेगा कबूतर पूरे दुनिया दे विच ना लोया मनु हांजी पता नहीं रब ने की शरफ दिता है समान दी किस्ता जाए खिलांदे ने थले मौसम दा कोई नहीं हुंदा थले मौसम की है कोई ढावी चल गई है कोई नेर पै गया आसमान की उस बुलंदी जाए खलो देंगे ने मैं तो जो नोट किया अपनी अपनी समझ है किसी के कबूतर को बुरा नहीं कहना चाहिए हाँ। कोई भी हम सूँ तो यह कबूतर पसंद ने असी तो इन कबूतर शौक कर रहे सही गल है सू कबूतर ही अच्छे लगते और बाजी मेकर कबूतर भी आए ने जी मैं कहा बाजी मेकर कबूतर भी आए जी बेकर कबूतर भी आए ब्रीडर भी बड़े बड़े भी चैंपियन हो गए ना कबूतर तुम नोट करना टैडी ही कबूतर हैं हाँ उन्हें किसी ने लाल अख का पर वाड़े है तो एक लहदा गल लेकिन उन्होंने चेहरे मोहरे टैडियाँ वाले ही होने हाँ नोट कर लेना कितने भी सत कबूतर दुनिया के किसी भी नुक्कड़ के कबूतर चैंपियन हो रहे हो ना गर्मी के बीच वो देखना कबूतर यही हो चेहरे मोहरे भी इन्होंने डिफरेंट ने सारे तो कह रहे बखरे खिलोते हो गए कलसरे कलदुंबे यही कबूतर हो लास्ट ईयर मलक यासर साहब थोड़ी पार्टी और बड़े ही बेस्ट परफॉर्मर उन्होंने दी बल्कि चैंपियन जेट मेन इवेंट उन्होंने चैंपियन हुए ना और उन्होंने को भी कल्चर कल दुंबे टैडी कबूतर हाँ जी वही हल्का फुल्का टच देता है रेडी ब्रीड जेडे असल टैडी कबूतर अच्छा सर माशाल्लाह तुसी भी बड़ी आउटस्टैंडिंग परफॉर्मेंस दे रहे हो कपां दे विच तुहाडा की सूरत हाल इस साल दी रही इस साल मैं कप दे विच मैं एंट्री नहीं की सी मेरी एक दो कपां जे की सी मैं पोजीशन लगियां ने ते चार बाजिया तक मेरे हाँ गए थे 240 के घंटे मेरे वाह उस अलावा मैं कपा एंट्रिंग लाई बाजिया सन असल बाजिया से ज़्यादा फोकस रखे बाजिया लगियां सन उन्होंने फोकस बाजिया मेन जेडे घराना सी केड़े सी बाजी सी नबीर दा खोकर साहब नाल खोकर धार वालिया नाल पूरे ग्रुप ने ही बाजी सी हाँ जी उन्होंने सिर्फ बारह थले बाजी अपनी हरी है बगैर सब कुछ सुभाष बारह थले हाँ जी बगैर सारे को मुबशर ना सी शबाज मेंबर ना सी आर्या कॉलेज क्या बात इस तो अलावा उस अलावा पैकेज दी बाजियां सन वो जो मैं सत अठ करा बाजी अपना हर जाऊंगे तो कह सब कुछ जीत लेंगे सत अठ घर केड़े ने सी पहले उन्होंने डिस्कस करी जिन्हें को हो रहे हो मैं याद नहीं होगा मैं शायद मतलब याद साहब सन मतलब जमशेद साहब उस तो अलावा शानी खोखर जिले लाहौर चैंपियन हुए उन्होंने थले हरी गए वाह उस तो अलावा मसल के मैं ना सतवीं सतवीं बाजी जा के हरे मैं हरियाणा के थले ना पंजवीं पंजवीं छेवीं छेवीं बाजी जा के हो रहा सतवीं बाजी ए नहीं कि मैं को टोटली टोटली पहले चौके से फर्क नहीं होया चौका नहीं खादा ना को मैं जितिया भी नहीं तो पहली बाजी अपने भी कबूतर सत बजे बैठे सन दूजी बाजी अपने 6:30 बैठे सन वाह ਉਧਰ ਆਪਣੇ ਵੀ ਇੱਥੇ ਦਿਗਰੀ ਬੈਂਦੇ ਰਹੇ ਆ ਬੜੇ ਅੱਛੇ ਰੂਟੀਨ ਨਾ ਤੁਹਾਡੇ 6 ਤੋਂ ਪਾਰ ਹੀ ਬੈਂਦੇ ਆ ਔਰ ਬੜਾ ਕਲੋਜ਼ ਰਹਿ ਕੇ ਮੁਕਾਬਲਾ ਹੈ ਇਹਨੀਆਂ ਗੱਲਾਂ ਸੁਣਨੇ ਆ ਅਲਹਮਦੁਲਿਲਾ ਜੀ ਨਾਲ ਇਹੋ ਜਿਹੀਆਂ ਗੱਲਾਂ ਕਰਨੇ ਆ ਕਿ ਸਾਡੇ ਇੰਨੇ ਪਰਚੇ ਮੇਰੇ ਕੋਲ ਤੇ ਉਹ ਪਰਚੇ ਬਿੱਲਾਂ ਵਾਂਗੂ ਟੰਗੇ ਪਏ ਨੇ ਸਬੂਤ ਹੈਗਾ ਜਿਵੇਂ ਲੋਕਾਂ ਨੇ ਬਿੱਲ ਘਾੜ ਦੰਗੇ ਨੇ ਐਵੇਂ ਪਰਚੇ ਟੰਗੇ ਨੇ ਹਾਏ ਹਾਏ ਹਲੇ ਤੱਕ ਸਾਂਭ ਕੇ ਰੱਖੇ ਨੇ ਜਦੋਂ ਦੇ 5-7 ਤੋਂ ਮੈਂ ਛੱਤ ਆਇਆ ਨਾ ਤੇ ਅੱਲਾ ਦਾ ਸ਼ੁਕਰ ਹੈ ਪਰਚੇ ਹੈਗੇ 6 ਵਜੇ ਤੋਂ ਬਾਅਦ ਦੇ ਹੋਣਗੇ ਸਹੀ ਗੱਲ ਪਰਚੇ ਹੋਣਗੇ 6 ਵਜੇ ਤੋਂ ਬਾਅਦ 5 ਵਜੇ ਤੋਂ ਬਾਅਦ 6 ਵਜੇ ਤੋਂ ਬਾਅਦ ਦੇ ਪਰਚੇ ਹੋਣਗੇ ਕੱਪਾਂ 'ਚ ਪੋਜੀਸ਼ਨ ਕਬੂਤਰ ਵੀ ਘਰ ਪੂਰੇ ਹੁੰਦੇ ਨੇ ਕਬੂਤਰ ਆਪਣੇ ਸ਼ਾਟ ਨਹੀਂ ਹੁੰਦੇ ਅੱਲਾ ਦਾ ਬੜਾ ਕਦਮ ਹੈ ਵਾਹ ਮੈਂ ਜਦੋਂ ਦਾ ਛੱਤ ਆਇਆ ਮੇਰੇ ਹਿਸਾਬ ਨਾਲ ਇੱਕ ਬਾਜ਼ੀ ਐਸੀ ਹੋਏਗੀ ਇੱਥੇ ਸ਼ਾਮ ਨੂੰ 3 ਕਬੂਤਰ ਛੱਤ ਨਾਲ ਲੱਗੇ ਸਨ ਅਤੇ ਉਹ ਨਹੀਂ ਸੀ ਬੈਠੇ ਕੋਈ ਅੱਸੂ ਦਾ ਪਿਆਰਾ ਸੀ ਨਹੀਂ ਤਾਂ ਆਪਣੇ ਕਬੂਤਰ ਨਹੀਂ ਕਦੇ ਸ਼ਾਟ ਹੁੰਦੇ ਕੋਈ ਇੱਕ ਅੱਧਾ ਸ਼ਾਟ ਹੋ ਜਾਂਦਾ
नहीं तो अपने कबूतर एवरेज वाइज दो बजे तो बाद ही पूरे होंगे। बड़े ही रश वाला एरिया ना, लोन स्टैंड इस पास लैं तारा फिर कार फिर दरख्त, बड़ी मुश्किल जगह है तुम्हारी करी, लेकिन तुम पूरी कर रहे हो। यही गल मैं अक्सर गल करना है कि इतने साढ़े को जो बच्चे छड़ने हैं ना, एक तो साढ़े को मैं अगे तुम गल की अच्छे कबूतर बच्चे जो छड़ने हैं साढ़े को अच्छा बच्चा ही इतने लगता है, हर एक साड़ी बच्चा आउट हो जाता है, इतने नहीं टिकता चले जाता, चंगा कबूतर ही इतने बच्चा टिकेगा, चंगा जो टिक जाता है वो असी अक्सर साड़ी मजाक भी बनया सा कबूतर इतने हर कलमा चौंक जोहो टोन के कोल कोल भी हो कबूतर साड़ा घर आ जाता है, साड़ा कबूतर ही इधरों आउट हो जाता बहुत ही दूर लंघ जाता है जरा बेचारे गुआन नहीं हों। हम तुम चौथी बाजी जिन शाम नेर पाया, मेरी फड़क बजी सी चौथी बाजी तो बाद जिन शाम नेर आया मेरी कबूतरी वजीराबाद चले गई है, उसे 15 दिन रुलती थी 18 दिन। मैं अपने मलिक साहब को बैठे तो मैंने फोन आ गया कबूतरी का, उन्होंने कहा भाई जान प्लाजे पर बहुत 4-6 घंटे फिर के फिर प्लाजे पर आकर बहुत दाना पानी खाँदी थी, फिर असी इन्हू फड़ लिया है। मैं हुक्म करो जनाब दे दौ नहीं पाए असी जोड़े पानी जोड़े पसंद ही बड़ी जी बोल कितने रहे। मैं मैं लोरों बोल रहा सुना, उन्होंने कहा भाई तेरे नहीं अल्लाह हाफिज़, दोबारा उन्हें मेरा फोन ही नहीं चुकया, वो मेरे घर दी सी कबूतरी। वाह वाह क्या बात, वो चोईसा वाली कबूतरी सी, चोईसा वाले कबूतरां तुहाडा खास लाभ है। हां जी हां जी मैनू शौक है इन कबूतरां दा। अद्धी दूसरे कबूतर ट्राई किए ने कि नहीं किए? किए ने, वो भी छड्डी देने बीच जरूरी नहीं है, वो भी छड्डी देने लाल अखां दे भी छड्डी देने। मेरा टिक्के खां कबूतर इत्थे उड्डिया 5 साल, उन्हें अनगिनत मोरां खाधियां, कोई 60-70 मोरां होणगियां जी पूछल देते, हर प्यारे डबल मोर भी उन्हें खाधी तो उन्हें ही खाधी है। तो 5 साल कबूतर उड्डे है, 5 साल कबूतर उड्डिया तो लाल अखां दा कबूतर है। लेकिन मैनूं मैं कहिंदा ना बंदे ने कोई जनून एक टैडियां ने, तो मैनूं जनून टैडियां दे खास प्यार दिल के अंदर वसे ही कबूतर है टैडी होए टैडी होए। क्या बात। अच्छा इस तों अलावा पिछले साल तुसीं उड्डे नहीं कप्पां दे विच, की अपनी उड्डे हैं उड्डे हो बाजी में कोई मिस नहीं करता, पिछले साल में प्यारे उड्डे हैं। अच्छा प्यारे भी उड्डे हैं, प्यारे बसाह प्यारे भी उड्डे हैं। जेठ हाँ जी जेठ नहीं उड्डे, 21 जेठ उड्डे सी। 5 साल की तुहाडी इत्थे दी समझ लो कि दौड़ भज होगी। हाँ जी 5 साल दे विच लाहौर कप्पां दे विच अपने की टाइटल्स रहे ने, पोजीशनां ने, नंबरां जी रहे हैं हर साल नंबरां जी रहे हैं। कोई भी मौसम नहीं, कोई भी मौसम नंबर प्यारे जदों भी उड्डे नंबरां जी रहे हैं। इलाके दे कोई कप होए ने, कोई जो भी होया इलाके दे भी केड़े कप रह गए, जिहड़े ठोकर तो शुरू होंदे ने ते हुण ओह धर्म पूरे तुहाडे इलाके दे कर जांदे ने, इह केड़े इलाके दे रह गए? हां लाहौर दे ही कप ने हुण, इह भी लाहौर दे ने। 70-80 ਛਾਤੀ ਜਿੰਦੇ ਜੇ ਹੋ ਗਈ 70-80 ਸੀ 90-90 ਸੀ ਤੇ ਅੰਜ ਪੋਜੀਸ਼ਨ ਹੀ ਰਹੀਆਂ ਦੂਜੇ ਤੀਜੇ ਨੰਬਰਾਂ ਤੇ ਰਹੇ। ਵਾਹ ਜਦੋਂ ਲੱਗੇ ਨੰਬਰਾਂ ਤੇ ਲੱਗੇ ਆ। ਉਸਤਾਦ ਨੌਵੀਂ ਪੀਐਨਟੀ, ਪੀਐਨਟੀ ਦਾ ਕੀ ਮਤਲਬ ਹੈ? ਪੀਐਨਟੀ ਇਹ ਕੁਆਟਰ ਨੇ। ਅੱਛਾ ਹਾਂਜੀ। ਅੱਛਾ ਸਰ ਸਾਨੂੰ ਕੋਈ ਟ੍ਰਿਕ ਜਾਂ ਟਿਪ ਦਵੋ, ਇੰਨੇ ਕੰਜਸਟਿਡ ਏਰੀਆ ਦੇ ਵਿੱਚ ਕਬੂਤਰ ਲੱਗ ਵੀ ਰਹੇ ਨੇ, ਸ਼ਾਮ ਵੀ ਉੱਡ ਰਹੇ ਨੇ, ਪੂਰੇ ਵੀ ਹੋ ਰਹੇ ਨੇ, ਕਿਸ ਤਰ੍ਹਾਂ ਹੋ ਰਹੇ ਨੇ ਇਹ ਟਿਪ ਦੇਣੀ ਤੁਸੀਂ ਜ਼ਰੂਰ, ਕਿਉਂਕਿ ਮੇਰੇ ਵਰਗਾ ਕੋਈ ਮਾੜਾ ਭਰਾ ਹੀ ਵਿੱਚ ਹੁੰਦਾ। मैं तुम्हें पहले कि अच्छे कबूतर छोड़ो वो कबूतर उड़नगे। अच्छे कबूतर की कोई शनाख्त दसो, कोई साख्त दसो उनकी। अच्छे कबूतर शनाख्त नाल अच्छा कबूतर आप दस दिंदा जी, अच्छे जी वो आप ही दस दिंदा। कोई स्पेशल किस्म दे चोईसा वाले च अमेंडमेंट कीती या जो हैगे सी उन्हां नूं जो हैगे सी ओही ने आपस च लाई गए? हां जी आपस च लाई गए। बाकी साडा जिहड़ा इलाका है जिहदी गल कर रहे हो कि गढ़ च बैठ के मैं गुलशन अभी भी शो किया है, यह तो कुछ भी गढ़ नहीं गा, वो तो नालों नाल जाल सन उत्थे नालों नाल जाल सन, उस गढ़ से कबूतर डाइदे सी, मर के 20-25 कबूतर पक्के होंदे सी, इत्थे भी इन्ने होंदे ने 30-40-50 कबूतर होंदे ने। हर सीजन शो करीदा, हर सीजन कबूतर रिजल्ट दुनिया के नाल रिजल्ट आंदा अपना, जिसे दुनिया के उड़ते होंगे साढ़े भी उड़ते हैं, उन्हें साढ़े भी उड़ते हैं। क्या बात। कंटिन्यूस तुसीं बड़ी अच्छी परफॉर्मेंस दिती है, स्पैशल कोई दाना पानी हैगा अपना जिहड़ा दुनिया तो हटवा है? मैं तुम्हें कहना मैं अगे तुम गल कही है कि सिर्फ तैयारी कबूतर की, दाने पानी गोली बैंडे कबूतरबाजी सानू नहीं आती। अच्छा जिन्हें कबूतर बनया होनू उस तो बाद काली मिर्च भी मूँह छुट दोगे कबूतर उड़ जाए। वाह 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 गलां ने दाने गोली बैंडे कबूतरबाजी नहीं, कबूतर बनाओ कबूतर चंगे फड़के चढ़े हो, कबूतर रास्ते कबूतर सही सांग से आए हो तो कबूतर वो आप ही उड़ जाते हैं। तैयारी के कोई 5-6 चीज़ा बड़िया अहम आ जाएं, तुसी किस तरह स्टार्ट करते हो तैयारी का आगाज़ किस तरह होंगे? पर पुटाई तो इसी शुरू कर लिया,
ਪਰ ਪਟਾਈ ਤੋਂ ਬਾਅਦ ਉਹਨੂੰ ਭੋਰੇ ਛੋਰੇ ਪਾਉਣੇ ਸ਼ੁਰੂ ਕਰਦੀ ਰਹਿ ਆਪਣੇ ਭੋਰੇ ਛੋਰਿਆਂ ਨੂੰ ਪਾਓ ਕਬੂਤਰਾਂ ਕਬੂਤਰ ਬਾਹਰ ਕੱਢੋ ਉਸ ਤੋਂ ਪਹਿਲੇ ਸਫਾਈ ਕਰਾ ਲਈ ਦੀ ਹੈ ਕਬੂਤਰਾਂ ਨੂੰ ਭੋਰਿਆਂ ਤੋਂ ਪਹਿਲੇ ਸਫਾਈ ਕਰਾਉਂਦੇ ਪਟਾਈ ਤੋਂ ਪਹਿਲੇ ਸਫਾਈ ਕਰਾ ਲਈ ਦੀ ਉਦੋਂ ਆਪਣੇ ਭੋਰੇ ਛੋਰੇ ਪਾਓ ਕਬੂਤਰਾਂ ਨੂੰ ਕਬੂਤਰ ਸਾਰ ਹੋਣ ਕਬੂਤਰ ਬਾਹਰ ਕੱਢਦੇ ਸਫਾਈ ਅਸੀਂ ਜੈਂਟਲ ਨਹੀਂ ਦਿੰਦੇ ਅੱਛਾ ਨਾ ਅਸੀਂ ਜੈਂਟਲ ਦਿੰਦੇ ਅਸੀਂ ਕੋਈ ਸ਼ੈ ਨਹੀਂ ਦਿੰਦੇ ਨਾ ਅਸੀਂ ਕਬੂਤਰ ਬਾਹਰ ਕੱਢਣ ਤੋਂ ਬਾਅਦ ਸਫਾਈ ਕਰਾਉਂਦੇ ਅੱਛਾ ਅਸੀਂ ਨਹੀਂ ਸਫਾਈ ਕਰਾਉਂਦੇ ਅਸੀਂ ਸਿਰਫ ਸਿਰਕਾ ਪਾਉਂਦੇ ਸਿਹਤ ਐਪਲ ਸਾਈਡਰ ਵਿਨੇਗਰ ਸਿਰਕਾ ਪਾਈਦਾ ਅਸੀਂ ਕੋਈ ਸਫਾਈ ਨਹੀਂ ਕਬੂਤਰ ਆਪ ਉੱਡ ਕੇ ਸਾਫ਼ ਹੁੰਦਾ ਵਾਹ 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 ਬੜੀ ਅੱਛਾ ਪੁਰਾਣੇ ਜਿਹੜੇ ਉਸਤਾਜ਼ਾ ਕਰਾਮ ਸੀ ਉਹ ਆਹੀ ਗੱਲ ਕਹਿੰਦੇ ਸੀ ਜਿਹੜੇ ਲੋਕੀ ਜੈਂਟਲ ਦੇ ਓਕਸਾਫੈਕਸ ਦੇ ਬੇੜਾ ਗਰਕ ਲਾ ਦਿੰਦੇ ਨੇ ਕਬੂਤਰਾਂ ਦਾ ਸਾਡੀ ਤੇ ਅਸੀਂ ਤੇ ਜੋ ਕਰਨੇ ਸੀ ਤੁਹਾਨੂੰ ਵਾਜਾ ਦੱਸਦੇ ਮੈਂ ਨਾ ਕਦੀ ਕਬੂਤਰ ਸਾਫ਼ ਨਹੀਂ ਕਦੀ ਕੀਤਾ ਸਿਰਕੇ ਗੱਲ ਕੀ ਸੱਚੀ ਜੇ ਵਾਹ ਮੈਂ ਨਹੀਂ ਕਦੀ ਕਬੂਤਰ ਸਾਫ਼ ਕੀਤਾ ਤੇ ਨਾ ਸਾਫ਼ ਕਰਾਈਦਾ ਇੱਕ ਦਿਨ ਇਸੇ ਤਰ੍ਹਾਂ ਹੀ ਅਸੀਂ ਮੀਆਂ ਨਦੀਮ ਬਸ਼ੀਰ ਸਾਹਿਬ ਦਾ ਇਕੱਠ ਸੀ ਵੱਡੇ ਸਾਰੇ ਉਸਤਾਜ਼ਾ ਗ੍ਰਾਮ ਬੈਠੇ ਸੀ ਅਤੇ ਉੱਥੇ ਇਹ ਗੱਲ ਕੀਤੀ ਸੀ ਉਸਤਾਦ ਚੋਈ ਸਾਹਿਬ ਸਾਹਿਬ ਨੇ ਜੀ ਯਾਰ ਉੱਡ ਕੇ ਕਬੂਤਰ ਸਾਫ਼ ਹੋਣਾ ਕਬੂਤਰ ਸਾਫ਼ ਮਲਾਪੋ ਨੇ ਉੱਡ ਕੇ ਕੱਢਣੇ ਗੱਲਾਂ ਨੇ ਜਿਹਨੇ ਨਵੇਂ ਨਵੇਂ ਐਵੇਂ ਟੋਟ ਕੇ ਜੋ ਆਉਂਦੇ ਨੇ ਲੋਕ ਦੱਸੀ ਜਾਂਦੇ ਨੇ ਸਾਰੇ ਉਸਤਾਦ ਸਾਡੇ ਇੱਥੇ ਕਾਬਲ ਇੱਜ਼ਤ ਨੇ ਕਿਸੇ ਨੂੰ ਬੁਰਾ ਨਹੀਂ ਕਹਿਣਾ ਚਾਹੀਦਾ ਲੇਕਿਨ ਕੰਮ ਮਤ ਕਰੋ ਇਹੋ ਜਿਹਾ ਜਿਹਦੇ ਨਾਲ ਆਪ ਵੀ ਖਰਾਬ ਕਰੋਗੇ ਅਗਲੇ ਦੇ ਵੀ ਕਬੂਤਰ ਜਿਹੜੇ ਨਵੇਂ ਜਨਰੇਸ਼ਨ ਦੇ ਨੇ ਉਹਨਾਂ ਦੇ ਵੀ ਕਬੂਤਰ ਖਰਾਬ ਕਰੋ ਕਬੂਤਰ ਆਪ ਉੱਡ ਕੇ ਸਾਫ਼ ਹੁੰਦੇ ਨੇ ਆਪ ਹੀ ਉੱਡ ਕੇ ਸਾਫ਼ ਹੁੰਦਾ ਕਬੂਤਰ ਬਾਹਰ ਕੱਢੋ ਆਪਣੇ ਕਬੂਤਰ ਤੁਹਾਡੇ ਉੱਡ ਕੇ ਸਿੱਧੇ ਅੱਛਾ ਭੋਰੇ ਕਿੰਨੀ ਦੇਰ ਪਾਉਣੇ ਨੇ ਭੋਰੇ ਰਜਵੇਂ ਪਾਈ ਨੇ ਰਜਵੇਂ ਕਿੰਨਾ ਅਰਸਾ ਪਾਉਣੇ ਪਟਾਈ ਤੋਂ ਬਾਅਦ ਜਦੋਂ ਲੈਸ ਹੋ ਜਾਂਦੇ ਕਬੂਤਰ ਜਦੋਂ ਲੈਸ ਹੋ ਜਾਣ ਚੱਪੂਆਂ ਤੋਂ ਵੱਧ ਜਾਣ ਕਬੂਤਰਾਂ ਦੇ ਪਾਰ ਥੋੜ੍ਹੇ ਵੱਡੇ ਹੋ ਜਾਂਦੇ ਬੰਦ ਕਰਦੇ ਭਾਵੇਂ ਭੋਰੇ ਦਾਣੇ ਜਦੋਂ ਪੁੱਟਣ ਤੋਂ ਬਾਅਦ ਹੀ ਸਟਾਰਟ ਕਰਦੇ ਨੇ ਪੁੱਟਣ ਤੋਂ ਜਰਾ ਦਾਣਾ ਦੂਣਾ ਖਾਣ ਲੱਗ ਜਾਣ ਕਬੂਤਰ ਦਾਣਾ ਦੂਣਾ ਖਾਣ ਲੱਗ ਜਾਣ ਪੰਜ ਸੱਤ ਦਸ ਦਿਨ ਦਾਣਾ ਖਾ ਲੈਣ ਪੰਜ ਚਾਰ ਛੇ ਦਿਨ ਉਦੋਂ ਭੋਰੇ ਅਤੇ ਪਟਾਈ ਤੋਂ ਪਹਿਲੇ ਜਦੋਂ ਕਬੂਤਰ ਸਿਰਕਾ ਦੇ ਦੇ ਉਦੋਂ ਥੋੜ੍ਹੇ ਦਿਨ ਪਹਿਲੇ ਭੋਰੇ ਪਾ ਲਓ ਉਹਨਾਂ ਨੂੰ ਪੰਜ ਚਾਰ ਦਿਨ ਭੋਰਿਆਂ ਨਾਲ ਕਬੂਤਰ ਤਲਖ ਨਹੀਂ ਹੋ ਜਾਂਦੇ ਨਹੀਂ ਨਹੀਂ ਲਾਈਟ ਘਿਓ ਵਾਲੇ ਭੋਰੇ ਪਾਓ ਤੁਸੀਂ ਦੇਸੀ ਘਿਓ ਲਾਈਟ ਹਾਂਜੀ ਸਪੈਸ਼ਲ ਆਟਾ ਕੋਈ ਬਣਾਉਂਦੇ ਹੋ ਹਾਂਜੀ ਆਟਾ ਕਿਹੜਾ ਹੁਣ ਸਪੈਸ਼ਲ ਤੁਸੀਂ ਕਿਹਾ ਦੱਸ ਤਾਂ ਦਿੱਤਾ ਬੰਦਾ ਹੁਣ ਇੰਨੀਆਂ ਨਾ ਸਾਡੀਆਂ ਬਰੀਕੀਆਂ ਜਾਓ ਚਾਰ ਪੰਜ ਆਟੇ ਮਿਲਾ ਲੈਂਦੇ ਬਸ ਆਹੀ ਕਹਿ ਲਓ ਇਹ ਮਗਜ਼ ਮੁਗਜ਼ ਲੈ ਲਓ ਚਾਰੋਂ ਮਗਜ਼ ਇਹਨਾਂ ਦੀ ਰੋਟੀ ਬਣਾ ਲਓ ਬਸ ਠੀਕ ਹੈ ਜ਼ਰੂਰ ਲੈ ਲਓ ਇਹਨੂੰ ਪੀਸ ਲਓ ਬਦਾਮ ਬਦੂਮ ਨਾਲ ਆਟਾ ਮਿਕਸ ਕਰ ਲਿਆ ਕਬੂਤਰ ਜਿਵੇਂ ਕੱਢਣੇ ਨੇ ਹੁਣ ਅਸੂ ਦੀ ਪਟਾਈਆਂ ਹੋ ਗਈਆਂ ਨੇ ਤਕਰੀਬਨ ਸਾਰਿਆਂ ਦੀ ਫਿਰ ਕਬੂਤਰ ਕੱਢਣੇ ਨੇ ਤੁਸੀਂ ਵੀ ਕੱਢਣੇ ਨੇ ਕਿਸ ਤਰ੍ਹਾਂ ਉਹਨਾਂ ਨੂੰ ਬਾਹਰ ਕੱਢੋ ਕਬੂਤਰ ਤੇ ਬੜੇ ਪਾਵਰ 'ਚ ਬੜੇ ਮੂਜ਼ੋਰ ਹੋਏ ਹੁੰਦੇ ਨੇ ਤੁਸੀਂ ਬੰਨ ਕੇ ਕਬੂਤਰ ਨੂੰ ਬਾਹਰ ਕੱਢੋ ਬੰਨ ਕੇ ਕਬੂਤਰ ਨੂੰ ਬਾਹਰ ਕੱਢੋ ਭਾਵਾਂ ਕਢਾ ਦਿਓ ਕਬੂਤਰਾਂ ਦੀਆਂ ਬੰਨ ਕੇ ਕਬੂਤਰ ਥੱਲੇ ਫਿਰ ਫੁਰ ਲੈਣ ਕਿੰਨੇ ਅਰਸੇ 'ਚ ਕਬੂਤਰ ਦੀ ਵਹਾਅ ਵੂ ਨਿਕਲ ਜਾਂਦੀ ਇੱਕ ਦੋ ਦਿਨ ਦੋ ਚਾਰ ਦਿਨਾਂ ਦੇ ਕਬੂਤਰ ਉੱਡੇਗਾ ਉਹਦੀ ਵਹਾਅ ਵੂ ਨਿਕਲ ਜਾਂਦੀ ਸੈੱਟ ਹੋਣਾ ਸ਼ੁਰੂ ਹੋ ਜਾਂਦਾ ਕਬੂਤਰ ਤੰਬਲਪਨ ਕਿੰਨਾ ਦੇਰ 'ਤੇ ਤੋੜਦਾ ਉਹ ਤਾਂ ਫਿਰ ਤੁਹਾਡੇ ਦੇ ਹੈਗਾ ਨਾ ਤੁਸੀਂ ਕਬੂਤਰ ਜਿੰਨਾ ਕੁੱਟਦੇ ਹੋ ਜਿਵੇਂ ਕਬੂਤਰ ਨੂੰ ਡਾਂਦੇ ਹੋ ਅਸੀਂ ਤਾਂ ਕਬੂਤਰ ਨੂੰ 12 ਵਜੇ ਡਾਂਦੇ ਹਾਂ ਦੁਪਹਿਰ ਨੂੰ ਦੁਪਹਿਰ 9 ਵਜੇ ਬਾਹਰ ਕੱਢਦੇ ਦਿੰਦੇ 11 ਵਜੇ 12 ਵਜੇ ਉਹਨੂੰ ਪੱਲਾ ਮਾਰ ਦਿੰਦੇ ਕਬੂਤਰ ਦਾ ਉੱਚਾ ਹੁੰਦਾ ਉਸ ਟਾਈਮ ਕਬੂਤਰ ਫੌਰਨ ਬਹਿ ਵੀ ਜਾਂਦਾ ਹਾਂ ਜਿਹੜਾ ਕਬੂਤਰ ਕਰਕਦਾ ਕਬੂਤਰ ਸੈੱਟ ਹੋ ਜਾਂਦਾ ਤੰਬਲ ਪਰ ਤੋੜਨ ਦੀ ਐਸੀ ਹੈ ਤੋੜਨ ਦੀ ਦੇਸ਼ੋ ਜ਼ਰਾ ਬੰਦੇ ਖੁਰਨਾ ਸ਼ੁਰੂ ਹੋ ਜਾਂਦੇ ਨੇ ਕਬੂਤਰ ਪਾਣੀ ਅੱਗੋਂ ਚੁੱਕਿਆ ਹੁੰਦਾ ਪਾਣੀ ਮਤ ਰੱਖੋ ਉਹਦੇ ਅੱਗੇ ਜਦੋਂ ਤੁਸੀਂ ਤੰਬਲ ਬੰਨ ਤੋੜਨਾ ਫਿਰ ਪਾਣੀ ਪਾਉਂਦੇ ਅੱਗੋਂ ਚੁੱਕ ਲਵੋ ਦਾਣਾ ਜੋ 2-3 ਵਜੇ ਆਪਣਾ ਦਾਣਾ ਪਾਉਂਦੇ ਹੋ ਉਸ ਤੋਂ ਬਾਅਦ ਪਹਿਲੇ ਉਹਨਾਂ ਦਾਣਾ ਪਾਓ ਤਾਂ ਗੋਆਂ ਦਾ ਪਾਣੀ ਰੱਖ ਦਿੰਦੇ ਉਦੋਂ ਕਬੂਤਰ ਹੌਲੇ ਹੋਣੇ ਸ਼ੁਰੂ ਹੋ ਜਾਂਦੇ ਕੁੰਦੇ ਜਿਹੜੇ ਬਣਦੇ ਨੇ ਇਹ ਉੱਡ ਕੇ ਹੀ ਬਣਦੇ ਨੇ ਜਾਂ ਕੋਈ ਸਪੈਸ਼ਲ ਤਕਨੀਕ ਵੀ ਉੱਡ ਕੇ ਬਣਦੇ ਕੋਈ ਵੈਸੇ ਖੁੱਡੇ 'ਚ ਪੇ ਕੇ ਤਕਨੀਕ ਲੜਾਉਣੀ ਜੇ ਹੈ ਉੱਡ ਕੇ ਬਣਨਾ ਸਮਾਨ 'ਚ 4 ਗੇੜੇ ਖਾ ਕੇ ਬਣਨਾ ਮਾਰ ਕੁਟਾਈ ਦਾ ਅਮਲ ਜਦੋਂ ਪ੍ਰੋਪਰ ਤੁਸੀਂ ਕਹਿ ਰਹੇ ਹੋ ਯਾਰ ਹੁਣ ਇਹਨਾਂ ਨੇ ਕੁੱਟਣਾ ਹੀ ਕੁੱਟਣਾ ਉਹ ਕਦੋਂ ਸ਼ੁਰੂ ਹੁੰਦਾ ਲੋਕ ਇਹ ਗੱਲਾਂ ਮਜ਼ਾਕ ਸਮਝਣਗੇ ਸਾਡੇ ਕਬੂਤਰ ਜਦੋਂ ਰਵਾਂ ਹੋ ਜਾਂਦੇ ਨੇ ਨਾ ਜਦੋਂ ਸਾਡੇ ਕਬੂਤਰ ਰਵਾਂ ਹੋ ਜਾਂਦੇ ਅਸੀਂ ਉਹਨੂੰ 8-10 ਦਿਨ ਰੋਜ਼ਾਨਾ ਡਾਂਦੇ ਦੱਸ ਸਕਦਾ ਕੋਈ ਨਹੀਂ ਬਹੁਤ ਮੁਸ਼ਕਲ ਹੈ ਕਿਉਂਕਿ ਜੋ ਕੈਟੇਗਰੀਆਂ ਕਬੂਤਰਾਂ ਦੀ ਬਣ ਗਈਆਂ ਨੇ ਨਾ ਉਨੀ ਰੋਕੀ ਰੋਜ਼ਾਨਾ ਕਬੂਤਰ ਡਾਂਦੇ ਅੱਛਾ ਅੱਛਾ ਕਬੂਤਰ ਤੇ ਰੋਜ਼ ਉਡਾਣ ਨਾਲ ਜ਼ਾਇਆ ਨਹੀਂ ਹੁੰਦਾ ਛੱਡ ਵੀ ਜਾਂਦੇ ਨੇ ਲੇਕਿਨ ਜਿਹੜਾ ਕੋਈ ਨਸਲ ਅਸਲੇ ਦਾ ਹੁੰਦਾ ਉਹ ਘਰ ਹੀ ਵੜਦਾ ਕਿਉਂਕਿ ਇਹ ਮੇਰੀ ਗੱਲ ਹੋਈ ਸੀ ਕਬੂਤਰ ਵੀ ਚੜ ਜਾਂਦੇ ਨੇ ਉਹਦੇ ਨਾਲ ਜ਼ਿਆਦਾ ਕੁੱਟਣ ਨਾਲ ਲੇਕਿਨ ਬਣ ਜਾਂਦੇ ਨੇ ਕਬੂਤਰ ਫਿਰ ਉਹ ਜਾਂਦੇ ਨਹੀਂ ਗੇ ਸਾਡਾ ਤਾਂ ਮਸ਼ਵਰਾ ਹੀ ਜੇਠ ਹੈ ਭਾਵੇਂ ਅੱਸੂ ਹੈ ਭਾਵੇਂ ਵਸਾਹ ਕਬੂਤਰ ਰੋਜ਼ਾਨਾ ਕੁੱਟੋ ਰਵਾਂ ਕਰਨ ਤੋਂ ਬਾਅਦ ਇਹ ਨਹੀਂ ਕਿ ਹਲੇ ਰਵਾਂ ਨਹੀਂ ਹੋਏ ਤਾਂ ਕਬੂਤਰ ਕੁੱਟ ਰਹੇ ਰੋਜ਼ਾਨਾ ਕੁੱਟ ਰਹੇ ਇੱਥੇ ਰਵਾਂ ਕਰਨ ਤੋਂ ਬਾਅਦ ਕਬੂਤਰ ਉਹ ਅਸਲੇ ਦੇ ਹੋਣਗੇ ਜਾਣਗੇ ਨਹੀਂ ਹਾਂ
लास्ट टाइम मेरी यही टॉपिक के उत्ते सेम यही टॉपिक के उत्ते गल हुई है। उस्ताद बड़े अच्छे उस्ताद ने, एशियन टाइगर उन्होंने कहा गया, उस्ताद मुला ने दीन तारावन, उन्होंने मैंने गल की कि असी अगर रोज़ अच्छा कबूतर जिहड़ा बहुत प्रवाजी कबूतर है ना, अगर उन्होंने असी रोज़ डावांगे तो उनका जिहड़ा चांस है ना जाया होंदा वजेगा, क्योंकि कुछ कबूतर होंगे उन्होंने अजीब ही शौक होंदा उड़न का। मैं तुम्हें एक दिन की गल दस दिना, मैं 11 कबूतर डाए ने, तो कबूतर समान चले गए, उन्होंने कोई सत्तवा कि अठवा दिन से रोजाना उड़द। अच्छा, कोई खंबे तो डिग पे है, कोई उत्ते मुद्दा हो गया, एक दिन भी लगा सी बड़ा वसाख सी, तो लोगों ने मजाक बना लिया कि कबूतर कबूतर की हो गया, उन्होंने दसी है कि अठवा दिन है बेचारे उड़ गए। हाँ गल मनो उस्ताद मोहतरम, अल्लाह ताला उन्होंने जन्नत च आला मुकाम अता फरमाए, उस्ताद शेख आसिफ सक्का ने जी, उन्होंने नाल मेरी ना एक डिस्कशन हुई ऑन द रिकॉर्ड ही, कहते कबूतर हो गए खराब, चरपाए गए सी, उन्होंने अगलियां नूं पता नहीं सी, उन्होंने सानू कहा, कहिंदा मैं हफ्ता पूरे कबूतरां नूं दे मार दो दो टाइम डा रहा गलियां च, जदों डिग गए ना कहिंदा मैं हुण कबूतर बन गया। असल लुबे लुबाब मैं ही कटना चाह रहा है कि किस वजह तो तुहाडे कबूतर जाया नहीं हो रहे और वो आई तुहाडी ट्रेनिंग दी। हां जी कुत्ते हुंदे ने कबूतर, ये कुत्ते ही अनेक हुंदे ने कबूतर, ओ अदा दे हुकम दे नाल फिर कट जांदे ने नेरियां दे विच। तुसी अजकल कबूतर बाहर रहे हो नेरियां जी? हां जी हम बाहर कढांगे, और बड़ी मुनासिब जी लाइट रखी हुई है, इंदी की खास वजह है? लाइट कट गई है लेकिन लानी है लाइट, लाइट ना बल्ब उतार ली ना जंग खा जांदे ना ओदे नाल, अपना होल्डर ना जंग खा जांदे ने बारिश दे विच ना फटियां दे थल्ले, लाइट ला दी जी। भाजी तैयारी दे विच बाजरा कदों स्टार्ट कर दे? बाजी दे विच भाई, सिर्फ बाजी दे विच, स्पेशल बाजरा कोई हैगा? नहीं नहीं भाई, बाजरा आम ले लेदा बाजरा, अक्सर कहंदे ने रुझान दा बाजरा ते ओ ला आम बाजरा, देसी बाजरा बड़ा चंगा बाजरा है, आपो बना फलियां ना अच्छा बाजरा, अज दे सिर्फ ही भाई कबूतर खराब होंदे पानी रोक जांदे ने कबूतर, पारा कबूतर पानी रोकदा, जिहड़ा कबूतर बनिया हुंदा ओह पानी नहीं रोकदा, ओहनूं ते ओह आउट गया के पानी पी भी लवे ते उहने आप ही खिंच लैणा। बस टाइम बनिया कबूतर भी खराब हो जांदा मिसकनसैप्शन दी वजह तो, मालक दी गलती दी वजह तो? मैं दसना वो खराब होंदा है जिन्हें गल्लां करदे वे 47-46 जे जे लहू आ जांदे ने कबूतरां दे अंदरों उदों खराब हुंदे ने कबूतर, अदरवाइज नहीं। अदरवाइज नहीं, जदों गर्मी पीक ते होएगी नमी घटी होएगी ना उस दिन सारे दुनिया दे कबूतर खराब होणगे, सारी दुनिया दे कबूतर पानी दे आणगे, लेकिन अपने टाइम दे नाल 2-4-6 घंटे बस सैट हो जांदे। वही मैं तुम्हें गल कही ना कि गर्मी सिल नहीं खिलाती, एक अद्धा दिन ही दिंदी तो उस दिन ही लोट पोट कर जाती, उस दिन जो कोई सियाना बंदा होंगे अपने कबूतर बचा जाता अपने कबूतर बा लेंदा बस बच जाता। हाँ सही गल। अच्छा कबूतर नूं बाजी वाले दिन ज़्यादा नमी देनी, असी कोशिश करनी है कि अंदरों खुशक ना आए, इहदे लई कोई स्पैशल टकनीक हैगी या कोई टिप होए इहदे हवाले ना? मसलन साडी कोशिश ये कबूतर का पानी देर ना ड्राए होए, असी उन्हों दिता है ना सुबह 10 CC 15 CC 20 CC अमूमन तौर पर इन्ना ही पानी चलना 15 CC तक जाना। अक्सर मैं भी सुनया कि यार साजा कराम ने कुछ ऐसा किया कि इन्हों का पानी अंदर ज़्यादा स्टे किया घट वो ड्राए हुए हैं, और उन्होंने यह हो कि टाइमिंग भी अपनी बधा के ना उडान दे। अच्छी गल की है कि 5 CC पानी तो शुरू हो 15-20 CC तक पानी खिलार दे कबूतर, कबूतर अपने परिवार से भी जरा पानी दा अंदर वो जिसम च हुंदा है तेरा प्रवाद भी चंगी दे जांदा, बस इन्ना की इहदे नाल कोई ज़्यादा वो नहीं गा। ठंडा भी कर दे कबूतर? जिंदगी च नहीं कीता। अच्छा ठंडा नहीं कीता? जिंदगी च नहीं कभी कीता।
अंडी शायद जिंदगी नहीं दी। एक दफा दी तुम दस दे रहे, तीन कबूतर सामने खड़ोते रह गए। चलो वो ठंडी चीज ने जिंदगी नहीं दी तेरी, ठंडी चीज ठंडी चीज नहीं दी। गरम टोटल कबूतरबाजी गरम, सांबन च भी गरम। हाँ जी सांबन च भी गरम ही चीज़ा। टोटल खुराक तो लग के हर चीज ही मुत दिलियां गरम चलती है, कभी ठंडी चीज नहीं दी। कबूतर तलखी हल नहीं चले जाते, मुत दिल रखना कबूतर ने, मुत दिल रखना है। ठंडी है अनारदाने पुदीने जीरे जिंदगी जी ने कभी दिता ना, तो ना देना तो ना ही दिते। खुराक केड़ी यूज कर दे? वड्डी इलाची दी। वड्डी इलाची अग 47 भी पेगा तो वड्डी इलाची की खुराक, कोई छोटी इलाची दी तबा शीरा दी खुराक सब झूठ ने, ना दे दी ते ना गलत बयान नहीं करी। ਤੁਸੀਂ ਨਹੀਂ ਯੂਜ਼ ਕਰਦੇ? ਯੂਜ਼ ਨਹੀਂ ਕਰਦੇ, ਨਾ ਕਰਨੇ ਆ ਤੇ ਨਾ ਹੀ ਕੋਈ ਮਰੱਬੇ ਸ਼ਰੱਬੇ ਵੀ ਨਹੀਂ, ਨਾ ਕਿਸੇ ਨੂੰ ਮਸ਼ਵਰਾ ਦਿੰਦੇ ਆ। ਸਿੱਖੇ ਕਿੰਦੇ ਕੋਲੋਂ? ਸਿੱਖੇ ਧੱਕੇ ਖਾ ਗਈ ਹੈ। ਅੱਛਾ ਹਾਂਜੀ ਧੱਕੇ ਖਾ। ਮੇਰਾ ਉਸਤਾਦ ਮੁਜਾਹਦ ਮੇਰਾ ਕਜ਼ਨ, ਉਹਦੇ ਕਾਫੀ ਰਹਿਨੁਮਾਈ ਹੈਗੀ ਹੈ, ਕਾਫੀ ਰਹਿਨੁਮਾਈ ਉਹਨੇ ਦਿਲਾਈ। ਤੁਹਾਡੇ ਉਸਤਾਦ ਜਾਂ ਉਸਤਾਦ ਦੀ ਸ਼ਾਗਿਰਦੀ ਕਿੰਨੇ ਨੇ ਕੀਤੀ? ਮੇਰੇ ਉਸਤਾਦ ਸੈਨਾ ਭਲਵਾਨ ਨੇ ਮੋਹਰ ਸਿੰਘ ਬਾਦ। ਸੈਨਾ ਭਲਵਾਨ ਜੀ, ਮੈਂ ਬੜੀ ਛੋਟੀ ਉਮਰ 'ਚ ਉਹਨਾਂ ਦਾ ਸ਼ਾਗਿਰਦ ਹੋਇਆ ਸੀ, ਉਹਨਾਂ ਦੇ ਉਸਤਾਦੀ ਪੱਗ ਲਿੱਤੀ, 2 ਸਾਲ ਹੋਏ। ਅੱਛਾ ਹਾਂਜੀ ਵਾਹ ਵਾਹ ਵਾਹ, ਇੱਕੋ ਹੀ ਉਸਤਾਦ ਦੇ ਇੰਨੀ ਦੇਰ ਸ਼ਾਗਿਰਦ ਰਹੇ? ਉਸਤਾਦ ਨਹੀਂ ਬਦਲਿਆ ਬਸ, ਕਦੀ ਕੋਈ ਮੌਕਾ ਨਹੀਂ ਆਇਆ ਚੇਂਜ ਕਰਨ ਦਾ? ਨਹੀਂ ਦਿਲ ਨਹੀਂ ਕੀਤਾ? ਨਹੀਂ ਦਿਲ ਨਹੀਂ ਕੀਤਾ। ਜੋ ਅੱਜ ਕੱਲ੍ਹ ਚੱਲਦਾ ਪਿਆ, ਜੋ ਅੱਜ ਕੱਲ੍ਹ ਚੱਲਦਾ ਗੱਲਾਂ ਸੁਣਨ ਨੂੰ ਮਿਲਦੀਆਂ, ਬਸ ਇਹੀ ਸੋਚ ਕੇ ਕਦੀ ਜੇਨ 'ਚ ਵੀ ਗੱਲ ਨਹੀਂ ਕਦੀ ਲਿਆਉਂਦੀ, ਉਹਨਾਂ ਦੇ ਤੋਂ ਉਸਤਾਦੀ ਪੱਗ ਲਿੱਤੀ। ਅੱਛਾ ਅੱਛਾ ਉਡਾਣ ਵਾਲਾ ਮੇਰੀ ਮੀਆਂ ਨਦੀਮ ਬਸ਼ੀਰ ਹੈ, ਅਤੇ ਮੈਂ ਉਹਨਾਂ ਦੇ ਨਾਂ ਰਲ ਕੇ ਸ਼ੋਅ ਕਰ। ਤੁਹਾਡੀ ਪਾਰਟੀ ਇਸ ਟਾਈਮ ਮਾਸ਼ਾਅੱਲਾ ਪੂਰੇ ਲਾਹੌਰ ਦੇ ਵਿੱਚ ਸਭ ਤੋਂ ਟੌਪ 'ਤੇ ਜਾਂਦੀ ਵੀ ਹੈ, ਕੋਈ ਵੀ ਸੀਜ਼ਨ ਹੋ ਤੁਹਾਡੇ ਨਮਾਜ਼ ਜ਼ਰੂਰ ਹੁੰਦੇ ਨੇ। ਕਰਮ ਅੱਲਾ ਪਾਕ, ਭਾਵੇਂ ਵਿਸਾਖ ਹੋਏ ਭਾਵੇਂ ਜੇਠ ਹੋਏ ਭਾਵੇਂ ਅੱਸੂ ਹੋਏ, ਕੀ ਕਹਿਣਾ ਚਾਹੋਗੇ ਆਪਣੀ ਪਾਰਟੀ ਸਾਰੀ ਦੇ ਬਾਰੇ, ਆਪਣੇ ਲੀਡਰ ਦੇ ਬਾਰੇ, ਉਸਤਾਦ ਮੀਆਂ ਨਦੀਮ ਬਸ਼ੀਰ ਸਾਹਿਬ ਬਾਰੇ? ਬਹੁਤ ਅੱਛੇ ਆਦਮੀ ਨੇ ਜੀ, ਸਾਡੇ ਨਾਲ ਬੜਾ ਪਿਆਰ ਹੈ। ਮਲਕ ਸਾਹਿਬ ਹੋ ਗਏ, ਮੈਂ ਲੱਗਿਆ ਅਸਰ ਰਹੀਮ ਕੋਕਰ ਸਾਹਿਬ ਜੀ, ਮੀਆਂ ਨਦੀਮ ਸਾਹਿਬ ਹੋ ਗਏ, ਆਪਣਾ ਬੜਾ ਪਿਆਰ ਜੀ ਉਹਨਾਂ ਨਾਲ। ਤੁਹਾਡੇ ਔਰ ਪਾਰਟੀ ਹੈ ਤੇ ਬਹੁਤ ਸਮਝ ਲਓ ਮੁਨਾਸਬ ਹੀ ਹੈ ਲੋਕ, ਲੇਕਿਨ ਸਾਰੇ ਰਿਜ਼ਲਟਡ ਹੈਗੇ। ਹਾਂਜੀ ਮਾਸ਼ਾਅੱਲਾ, ਉਧਰੋਂ ਮੈਂ ਤੁਹਾਨੂੰ ਅੱਗੇ ਗੱਲ ਕਹੀ ਕਿ ਸਾਡਾ ਕੋਈ 36-37 ਆ ਉਹਨੂੰ ਕਰਾਉਣਾ ਸ਼ੌਕ ਨਹੀਂ। ਚੇਅਰਮੈਨ ਪਾਰਟੀ ਦੇ ਮਾਸ਼ਾਅੱਲਾ ਘਰ ਸਾਰੇ ਹੀ ਬੜੇ ਤਗੜੇ। ਹਾਂ ਸਹੀ ਗੱਲ ਹੈ, ਸਾਰੇ ਉਹ ਬੜੇ ਅੱਛੇ ਸਾਰੇ ਤਗੜੇ ਘਰ ਨੇ, ਉਹ ਉਹਨਾਂ ਨਾਲ ਸ਼ੌਕ ਕਰਨਾ, ਉਹਨਾਂ ਨਾਲ ਟੱਕਰ ਲੈਣਾ, ਹਾਂ ਮਾਇਨੇ ਰੱਖਦੀ ਚੀਜ਼ ਰੱਖਦੀ ਹੈ ਜੀ। ਅੱਲਾ ਦਾ ਸ਼ੁਕਰ ਹੈ, ਸ਼ੌਕ ਕਰੀਦਾ, ਸਾਡੇ ਵੱਡੇ ਨੇ ਬਜ਼ੁਰਗ ਨੇ, ਸਾਡਾ ਉਹਨਾਂ ਸ਼ੌਕ ਹੁੰਦਾ ਹੈ। ਅੱਛਾ ਕਬੂਤਰ ਦੀ ਜਿੱਤੇ ਬਣੀ ਹੋਈ ਹੈ ਫਿਰ ਤੁਹਾਡੇ ਸਾਹਮਣੇ। ਸਹੀ ਗੱਲ ਹੈ, ਕਬੂਤਰ ਦੀ ਤਿਆਰੀ ਮੁਕੰਮਲ ਹੋ ਗਈ ਹੈ, ਸਾਨੂੰ ਪਤਾ ਲੱਗ ਗਿਆ ਕਬੂਤਰ ਤਿਆਰ ਹੋ ਗਿਆ, ਉਹਦੀ ਬਾਡੀ ਕਿਸ ਤਰ੍ਹਾਂ ਦੀ ਹੋਏਗੀ ਤਿਆਰ ਕਬੂਤਰ ਦੀ? ਮੇਨ ਚੀਜ਼ ਤਾਂ ਬਾਡੀ ਤੋਂ ਹੀ ਮੁੱਕਦੀ ਨਾ, ਜਜਮੈਂਟ ਬਾਡੀ ਤੋਂ ਹੀ ਹੁੰਦੀ ਹੈ। ਫੜ ਕੇ ਕਬੂਤਰ ਨੂੰ ਬੈਠ ਲਿਆ ਕਬੂਤਰ ਬਣ, ਫੜ ਕੇ ਅਗਰ ਅਸੀਂ ਜਜ਼ਬਾ ਉਹਦੇ ਬਾਡੀ ਨੂੰ ਡਿਸਕ੍ਰਾਈਬ ਕਰੀਏ ਤਾਂ ਕੀ ਉਹਦੇ 'ਚ ਚੀਜ਼ਾਂ ਹੋਣੀਆਂ ਚਾਹੀਦੀਆਂ? ਇਹ ਮੁਕੰਮਲ ਤਿਆਰ ਹੈ ਸਾਡੇ ਤਾਂ, ਲੋਹੇ ਵਾਂਗੂ ਘਸੋਨ ਵਗੈਰੇ ਕਬੂਤਰ ਹੋਏ ਹੁੰਦੇ ਨੇ। ਹਾਏ ਹਾਏ ਵਾਹ ਵਾਹ ਵਾਹ, ਕੀ ਬਾਤ, ਇੰਝ ਤਾਂ ਘਸੋਨ ਵਗੈਰੇ ਕਬੂਤਰ ਹੋਏ ਹੁੰਦੇ ਨੇ। ਅੱਖਾਂ ਵੀ ਕੋਈ ਚੀਜ਼ ਸ਼ੋਅ ਕਰਦੀਆਂ ਨੇ, ਅੱਖਾਂ ਵੀ ਕਬੂਤਰ ਦੀਆਂ ਅੱਖਾਂ ਵੀ ਸ਼ੋਅ ਕਰਦੀਆਂ ਤਿਆਰ ਹੈ ਕਿ ਨਹੀਂ? ਅੱਖਾਂ ਦੀ ਚਮਕ ਤਾਂ ਹੁੰਦੀ ਹੈ ਕਬੂਤਰ ਦੀ, ਤਿਆਰ ਕਬੂਤਰ ਜਿੰਨਾ ਖਾ ਰਿਹਾ ਹੁੰਦਾ ਇਹੋ ਜਿਹੇ ਕੁਛ ਤਾਂ ਖਾ ਹੀ ਰਿਹਾ ਹੁੰਦਾ, ਜਵਾਰ ਮੋਰੇ ਕਬੂਤਰ ਨੇ ਖਾਣੇ ਨੇ, ਮੋਤੀ ਖਾਣੇ ਨੇ, ਅੱਖਾਂ ਦੀ ਚਮਕ ਤਾਂ ਵੱਖਰੀ ਆ ਜਾਂਦੀ ਨਾ ਕਬੂਤਰ ਦੇ ਅੰਦਰ। ਅੱਛਾ ਨਵੀਂ ਬਾਈ, ਤੁਸੀਂ ਨਹੀਂ ਸਮਝਦੇ ਜਵਾਰ ਮੋਰੇ ਮੋਤੀ ਇਹ ਚੀਜ਼ਾਂ ਪਿੱਛੇ ਚਲੇ ਗਈਆਂ ਨੇ, ਨਵੀਆਂ ਚੀਜ਼ਾਂ ਐਂਟਰ ਹੋ ਗਈਆਂ, ਇਹੀ ਚੀਜ਼ਾਂ ਨੇ ਉਹ ਕਹਿਣਾ ਤਾਂ 2 ਮਿੰਟ। ਅੱਛਾ ਇਹੀ ਚੀਜ਼ਾਂ ਠੀਕ ਕੰਮ ਕਰਦੀਆਂ? ਹਾਂਜੀ ਮੋਤੀ ਤੋਂ ਇਲਾਵਾ ਜਿਹੜੀ ਕਬੂਤਰਬਾਜ਼ੀ ਨਹੀਂ ਹੈਗੀ, ਮੋਤੀਆਂ ਤੋਂ ਇਲਾਵਾ ਕਬੂਤਰਬਾਜ਼ੀ ਨਹੀਂ ਹੈਗੀ ਜੀ। ਮੋਤੀ ਲਾਜ਼ਮੀ ਦੇ, ਗਰਮੀ ਪੈਂਦੀ ਹੈਗੀ ਫਿਰ ਮੋਤੀ ਦਿਆਂ, ਨਾਰਮਲ ਮੌਸਮ ਹੋਏਗਾ ਫਿਰ ਮੋਤੀ ਨਹੀਂ ਦਿਆਂ। ਅਤੇ ਜਵਾਰ ਮੋਰਾ ਕਦੋਂ ਯੂਜ਼ ਕਰਦੇ ਹੋ? ਜਵਾਰ ਮੋਰਾ ਜੋ ਕਬੂਤਰ ਮੰਗਦਾ, ਹਾਏ ਜੋ ਕਬੂਤਰ ਮੰਗੇਗਾ ਉਦੋਂ ਜਵਾਰ ਮੋਰਾ ਦਿਆਂ। ਖੁਰਾਕ ਬਦਾਮਾਂ ਲਈ ਟੋਟਲੀ ਯੂਜ਼ ਕਰਦੇ ਹੋ ਜਾਂ ਵਿੱਚ ਭੋਰੇ ਸ਼ੋਰੇ ਜਾਂ ਬਾਜਰਾ ਵੀ ਯੂਜ਼ ਕਰਦੇ? ਭੋਰੇ ਜਦੋਂ ਪਾਣੇ ਨੇ ਉਦੋਂ ਇਕੱਲੇ ਭੋਰੇ ਹੀ ਪਾਉਣੇ ਨੇ, ਅਸੀਂ ਉਹ ਛਤਰੀ ਵਾਲਾ ਕੰਮ ਨਹੀਂ ਕਰਨਾ, ਇਕੱਲੇ ਭੋਰੇ ਪਾਉਣੇ। ਜਦੋਂ ਖੁਰਾਕ ਸਵੇਰੇ ਆਪਣੀ ਖੁਰਾਕ ਦੇਣੀ, ਜਦੋਂ ਭੋਰੇ ਪਾਉਣੇ ਉਦੋਂ ਭੋਰੇ ਪਾਉਣੇ। ਟਾਈਮਿੰਗ ਹੀ ਰੱਖੀ ਹੋਈ ਹੈ ਜੋ ਸ਼ੁਰੂ ਤੋਂ ਚੱਲਦਾ ਆ ਰਿਹਾ ਉਹੀ ਟਾਈਮਿੰਗ ਹੈ ਖੁਰਾਕ ਪਾਉਣ ਦੀ? ਹਾਂਜੀ ਸੁਬਾਹ ਮੂੰਹ ਨੇ ਦੇ ਦੇਣੀ, ਆਰਮੂ ਖੁਰਾਕ ਦੇ ਦੇਣੀ ਆ ਅੰਦਰ, ਅੱਸੂ ਵਸਾਖ ਜੇਠ ਨੇ ਆਰਮੂ ਖੁਰਾਕ ਚਲੇ ਜਾਣੀ, ਰਾਤ ਨੂੰ ਖੁਰਾਕ ਬਣਾ ਕੇ ਫਰਿੱਜ ਰੱਖ ਦੇਣੀ।
ਲੋਕੀ ਦੇ ਬੜਾ ਖਿਲਾਫ ਨੇ ਫਰਿੱਜ ਵਾਲੀ ਖੁਰਾਕ ਦੇ। ਕੁਛ ਵੀ ਨਹੀਂ ਗੱਲਾਂ ਨੇ ਹੁੰਦਾ ਕੁਛ। 12 ਵਜੇ ਦੀ ਖੁਰਾਕ ਕੁੱਟੀ ਹੈ, 11 ਵਜੇ 4-5 ਘੰਟੇ ਉਹਨੇ ਫਰਿੱਜ 'ਚ ਰਹਿਣਾ, 2-3 ਘੰਟੇ 'ਚ ਗਿਰੀਆਂ ਵੀ ਹੋਣੀਆਂ, 2 ਘੰਟੇ 1.5 ਘੰਟੇ ਬਾਅਦ ਘਰੀਆਂ ਗਿਰੀਆਂ ਛਿੱਟੀਆਂ ਜਾਣੀਆਂ। ਉਸ ਤੋਂ ਬਾਅਦ 4 ਘੰਟੇ ਫਰਿੱਜ 'ਚ ਨਹੀਂ ਰਹਿਣਾ ਅਤੇ ਉੱਧਰ ਉੱਧਰ ਪਲਟਾ ਕੇ ਉਦੋਂ ਖੁਰਾਕ ਦੇ ਦੇਣੀ, ਜਿਨ੍ਹਾਂ ਨੂੰ ਡਾਹਣਾ ਹੁਣ ਡਾਹ ਦੇਣਾ ਉਹ ਕਹਿਣ ਖੁਰਾਕ ਦੇ ਦੇਣੀ ਬਾਅਦ ਕਰ। ਹਾਂ ਗਿਰੀਆਂ 2 ਘੰਟੇ ਪਏ ਹੁੰਦੇ ਆ, ਫਿਰ ਉਹ 1.5-2 ਹੀ ਪੈਂਦੇ ਗਿਰੀਆਂ। ਉਹਦੇ ਨਾਲ ਹੈਗਾ ਜ਼ਰਾ ਤੇਲ ਤੂਲ ਤਾਂ ਨਹੀਂ ਨਿਕਲਦਾ 2 ਘੰਟੇ ਨੂੰ, ਉਹ ਖੁਰਾਕ ਬਣਾਉਣ ਦਾ ਤਰੀਕਾ। ਪਾਣੀ ਦਾ ਛਿੱਟਾ ਲਾਈ ਜੋ ਖੁਰਾਕ ਬਣ ਜਾਂਦੀ, ਲੋਕਾਂ ਨੂੰ ਖੁਰਾਕ ਨਹੀਂ ਬਣਾਉਣੀ ਹੁੰਦੀ, ਖੁਰਾਕ ਬਣਾਉਣੀ ਤੁਹਾਨੂੰ ਕਹਿ ਦੇ ਰਹੇ ਹਾਂ, ਅਸੀਂ ਘਸਾ ਕੇ ਸਿੱਖੇ ਹਾਂ। ਸਹੀ ਗੱਲ ਹੈ, ਸਾਡੀਆਂ ਖੁਰਾਕਾਂ 'ਚ ਤੇਲ ਨਿਕਲੇ, ਸਾਡਾ ਵੀ ਤੇਲ ਨਿਕਲੇਗਾ। ਸਹੀ ਗੱਲ ਹੈ। ਅੱਛਾ ਇਹਨੂੰ ਰਗੜਾ ਦੇਈਦਾ ਕੁੱਟੀ ਦਾ ਨਹੀਂ? ਨਹੀਂ, ਸਾਡੇ ਕੋਲ ਪੱਥਰ ਵਾਲੀ ਦੋਰੀ, ਅਸੀਂ ਇਹਨੂੰ ਰਗੜਾ ਨਹੀਂ ਦਿੰਦੇ ਸੀ, ਕੁੱਟ ਕੇ ਬਣਾਉਂਦੇ ਹਾਂ ਖੁਰਾਕ। ਅਤੇ ਉਹ ਜ਼ਰਾ ਰਹਿ ਨਹੀਂ ਆਉਂਦਾ ਵਿੱਚ? ਉਹ ਖਤਮ ਕਰੀਦਾ, ਜ਼ਰਾ ਹੀ ਖਤਮ ਕਰਨਾ। ਜ਼ਰਾ ਜੇ ਰਹਿ ਵੀ ਜਾਂਦਾ ਨਾ ਤਾਂ ਕੋਈ ਵੱਡਾ ਇਸ਼ੂ ਨਹੀਂ ਹੈਗਾ। ਗਰਮੀ ਦੇ ਵਿੱਚ ਤਾਂ ਚਲੋ ਚੱਲ ਹੁੰਦਾ ਕਿ ਯਾਰ ਜ਼ਰਾ ਨਾ ਰਹੇ, ਲੇਕਿਨ ਗਰਮੀ ਦੇ ਵਿੱਚ ਵੀ ਕੋਈ ਨਹੀਂ, ਕਬੂਤਰ ਦਾ ਜ਼ਰੇ ਵਾਲੀ ਖੁਰਾਕ ਵੀ ਕਬੂਤਰ ਦਾ ਜਿਸਮ ਬਣਾਉਂਦੀ ਹੈ। ਨੋਟ ਕਰਨਾ, ਜ਼ਰੇ ਵਾਲੀ ਖੁਰਾਕ ਵੀ ਜਿਹੜੀ ਹੋਏਗੀ ਨਾ ਉਹ ਵੀ ਕਬੂਤਰ ਦਾ ਜਿਸਮ ਹੀ ਬਣਾਏਗੀ, ਕੁਛ ਨਹੀਂ ਹੁੰਦਾ। ਮੈਦਾ ਬਸ ਹੁੰਦਾ ਫਿੱਟ ਹੋਣਾ, ਹਾਂਜੀ ਮੈਦਾ ਫਿੱਟ ਹੋਣਾ, ਕਬੂਤਰ ਚੱਲਦਾ ਹੋਣਾ ਚਾਹੀਦਾ। ਸਹੀ ਗੱਲ। ਨੌਵੀਂ ਭਾਈ, ਮੈਦੇ ਨੂੰ ਫਿੱਟ ਰੱਖਣ ਵਾਸਤੇ ਸਾਨੂੰ ਕੋਈ ਚੀਜ਼ ਦੱਸੋ, ਕੋਈ ਟਿਪ ਦਵੋ, ਔਰ ਕੋਈ ਤਰੀਕਾਕਾਰ ਦੱਸੋ, ਕਬੂਤਰ ਕਿਸ ਤਰ੍ਹਾਂ ਆਪਣੇ ਕਬੂਤਰ ਨੂੰ ਅਸੀਂ ਬਚਾ ਕੇ ਲਿਆਉਣਾ, ਉਹਦੇ ਮੈਦੇ ਨੂੰ ਸੇਫ ਕਰਕੇ ਲਿਆਉਣਾ, ਕਿਸ ਤਰ੍ਹਾਂ ਅਸੀਂ ਲਿਆਵਾਂਗੇ ਅਗਰ ਮੈਦਾ ਖਰਾਬ ਹੋਈਏ ਤਾਂ? ਫਿਰ ਉਸ ਤੋਂ ਅਗਲਾ ਪ੍ਰੋਸੀਜਰ ਵੀ ਦੱਸੋ। ਉਡਾਰੂ ਕਬੂਤਰ ਨੂੰ ਬਰੀਡਰ ਦੀ ਤਾਂ ਗੱਲ ਹੀ ਨਹੀਂ ਕਰ ਰਹੇ, ਵੱਡੀ ਇਲਾਚੀ ਮਨੱਕੇ ਦੀ ਖੁਰਾਕ ਦਿਓ ਉਹਨਾਂ ਨੂੰ ਬਸ। ਵੱਡੀ ਇਲਾਚੀ ਮਨੱਕੇ ਵਾਲੀ ਖੁਰਾਕ ਦਿਓ, ਉਹਦੇ ਨਾਲ ਕਬੂਤਰ ਦਾ ਮੈਦਾ ਆਊਟ ਸਟੈਂਡਰਡ ਚੱਲੇਗਾ, ਉਹੀ ਖੁਰਾਕ ਦਿਓ ਬਸ। ਤੁਸੀਂ ਨੋਟ ਕਰ ਲੈਣਾ, ਬਿੱਠਾਂ ਤੁਸੀਂ ਤੁਹਾਡੇ ਕਬੂਤਰਾਂ ਦੀ ਵੱਡੀ ਇਲਾਚੀ ਮਨੱਕੇ ਦੀ ਖੁਰਾਕ ਦੇ ਰਹੇ ਹੋਵੋਗੇ, ਤੁਸੀਂ ਤੁਹਾਡੇ ਕੋਲ ਬਾਹਰੋਂ ਬੰਦਾ ਆਏਗਾ ਨਾ, ਉਹ ਤੁਹਾਨੂੰ ਇਹੀ ਗੱਲ ਕਹੇਗਾ, ਤੁਸੀਂ ਦੇ ਰਹੇ ਤੁਸੀਂ ਨੋਟ ਕਰ ਲੈਣਾ, ਉਹ ਤੁਹਾਨੂੰ ਇਹੀ ਕਹੇਗਾ ਯਾਰ ਇਹ ਠੰਡੇ ਸੌਦੇ ਪਾ ਰਹੇ ਨੇ ਵਿੱਚ, ਠੰਡੀਆਂ ਚੀਜ਼ਾਂ ਪਾ ਰਹੀਆਂ ਇਹਦੇ ਵਿੱਚ ਪੈ ਰਹੀ ਖੁਰਾਕ ਦੇ ਵਿੱਚ, ਲੇਕਿਨ ਠੰਡੀ ਚੀਜ਼ ਹੋਏਗੀ ਤੁਹਾਨੂੰ ਪਤਾ। ਤੁਸੀਂ ਨੋਟ ਕਰ ਲੈਣਾ, ਕਬੂਤਰਾਂ ਦੀ ਬਿੱਠਾਂ ਜਿਹੜੀਆਂ ਹੋਣਗੀਆਂ ਨਾ, ਇੰਝ ਦੁਨੀਆ ਇਹੀ ਕਹੇਗੀ ਕਿ ਕਬੂਤਰਾਂ ਨੂੰ ਅੰਦਰ ਠੰਡੇ ਪਾਣੀ ਜਾ ਰਹੇ ਹਾਂ, ਠੰਡੇ ਸੌਦੇ ਜਾ ਰਹੇ ਨੇ, ਲੇਕਿਨ ਉਹ ਕਬੂਤਰ ਵੱਡੀ ਇਲਾਚੀ ਅਤੇ ਮਨੱਕਾ ਤਾਂ ਠੰਡਾ ਨਹੀਂ ਨਾ ਹੈਗਾ, ਅਤੇ ਗਰਮ ਹੀ ਨਹੀਂ ਨਾ ਚੀਜ਼ਾਂ, ਮੌਤ ਦਿਲੀ ਨੇ ਨਾ, ਸਾਡੇ ਕਬੂਤਰਾਂ ਦੀ ਬਿੱਠਾਂ ਜਿਹੜੀਆਂ ਹੋਣਗੀਆਂ ਕਿ ਕਬੂਤਰ ਮੌਤ ਦਿਲੀ ਆਉਣ, ਖੁਰਾਕ ਹਜ਼ਮ ਵੀ ਕਰਨਗੇ ਟਾਈਮ ਦੇ ਨਾਲ, ਹਰ ਚੀਜ਼ ਕਰਨਗੇ ਹਾਜ਼ਮੇ ਲਈ, ਤਾਂ ਉਹ ਯੂਜ਼ ਕਰਦੇ ਨੇ ਨਾ ਬੈਂਡੇ ਬੁੰਡੇ। ਨਹੀਂ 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 ਨਹੀਂ, ਜ਼ੇਨ 'ਚੋਂ ਨਿਕਲ ਗਿਆ। ਚਲੋ, ਅਗਰ ਬਿਲ ਫਰਜ਼ ਕਿਸੇ ਦਾ ਕਬੂਤਰ ਖਰਾਬ ਹੋ ਗਿਆ, ਓਵਰ ਈਟਿੰਗ ਕਰਾਤੀ ਅਗਲੇ ਕਿਸੇ ਨੇ, ਬਸ ਟਾਈਮ ਹੋ ਜਾਂਦਾ ਨਾ ਫੜ ਕੇ ਖੁਰਾਕ ਦੇਣ ਨਾਲ, ਓਵਰ ਈਟਿੰਗ ਵੀ ਹੋ ਜਾਂਦੀ ਹੈ, ਬਸ ਟਾਈਮ ਕਬੂਤਰ ਨੂੰ ਵੇਖਿਆ ਨਹੀਂ, ਪਾਣੀ ਦਾ ਹੇਰ ਫੇਰ ਹੋ ਗਿਆ ਕਬੂਤਰ, ਤੁਸੀਂ ਕੀ ਟ੍ਰੀਟਮੈਂਟ ਕਰਦੇ ਹੋ ਮੈਦਾ ਠੀਕ ਕਰਨ ਵਾਸਤੇ? ਉਹਨੂੰ ਪਲਟਾ ਦਿਓ ਕਬੂਤਰ ਨੂੰ, ਪਹਿਲੇ ਹੱਥ ਪਲਟਾ ਦੇਣਾ, ਉਸ ਕਬੂਤਰ ਨੂੰ ਭੁੱਖਾ ਖੜਾ ਕਰ ਦਿਓ, ਉਸ ਕਬੂਤਰ ਨੂੰ ਕੋਈ ਸ਼ੈ ਨਹੀਂ ਦੇਣੀ ਤੁਸੀਂ, ਕਬੂਤਰ ਨੂੰ ਕੋਈ ਸ਼ੈ ਨਹੀਂ ਦੇਣੀ, ਆਪਣੇ ਹਸਬੇ ਜ਼ਰੂਰਤ ਉਹਨੂੰ ਭੋਰੇ ਪਾਓ, ਰਾਤ ਨੂੰ ਮਜੂਨ ਵਾਲੀ ਗੋਲੀ ਦੇ ਦਿਓ, ਕਬੂਤਰ ਸੈੱਟ ਹੋ ਜਾਊ। ਅੱਛਾ, ਦੇਣੇ ਉਹਨੂੰ ਲਾਈਟ ਭੋਰੇ ਹੀ ਨੇ, ਲਾਈਟ ਆਪਣੇ ਭੋਰੇ ਜਿਹੜੇ ਇੱਕ ਚਮਚੀ ਘਿਓ ਵਾਲੇ ਜਿਹੜੇ ਤੁਸੀਂ ਭੋਰੇ ਬਣਾਏ ਨੇ, ਨਿੱਕੀ ਟਿੱਕੀ ਬਣਾਈ ਤੁਸੀਂ ਆਪਣੀ, ਉਹ ਹਸਬੇ ਜ਼ਰੂਰਤ ਉਹਨਾਂ ਨੂੰ ਉਹਨੂੰ ਪਾਓ, ਉਸ ਕਬੂਤਰ ਨੂੰ ਜਿੰਨੇ ਕੁ ਖਾ ਲਵੇ, ਰਾਤ ਨੂੰ ਮਜੂਨ ਵਾਲੀ ਗੋਲੀ ਦੇ ਦਿਓ, ਕਬੂਤਰ ਸੈੱਟ ਹੋ ਜਾਏਗਾ। ਸਪੈਸ਼ਲ ਕੋਈ ਮੈਡੀਸਨਲ ਚੀਜ਼ ਨਹੀਂ ਦੇਣੀ? ਕੋਈ ਨਹੀਂ ਮੈਡੀਸਨ, ਅਸੀਂ ਤਾਂ ਨਹੀਂ ਦੇਣੀ, ਖਰਾਬ ਹੋ ਜਾਏਗਾ ਕਬੂਤਰ। ਦਾਰੂ ਕਬੂਤਰ ਨੂੰ ਤੁਸੀਂ ਮੈਡੀਸਨ ਕੋਈ ਦਿਓਗੇ ਤਾਂ ਉਹ ਖਰਾਬ ਹੀ ਹੋਏਗਾ, ਹਾਂ ਉਹ ਖਰਾਬ ਹੀ ਹੋਏਗਾ, ਤੁਸੀਂ ਉਹਨੂੰ ਫਲੈਜਲ ਦੇ ਦਿਓ ਜਾਂ ਮੋਕਸਲ ਦੇ ਦਿਓ ਕਿ ਮੈਨੂੰ ਇਹ ਸੈੱਟ ਕਰ ਲਾਂ, ਤਾਂ ਇਹਨੇ ਖਰਾਬ ਹੀ ਹੋਣਾ, ਸਹੀ ਮਜੂਨ ਦਿਓ, ਭਾਵੇਂ ਦੀ ਪਲਟਾਉਣ ਤੋਂ ਫੌਰਨ ਬਾਅਦ 5 ਸੀ ਦੀ ਪਾਣੀ ਦੇ ਕੇ ਮਜੂਨ ਦੇ ਦਿਓ, ਕਬੂਤਰ ਸੈੱਟ ਹੋ ਜਾਏਗਾ। ਦਵਾਲ ਮਿਕਸ ਲੈ ਲਓ, ਦਵਾਲ ਮਿਕਸ ਦੇ ਦਿਓ, ਬਸ ਟਾਈਮ ਉਸਤਾਦ ਇੰਜ ਵੀ ਕਰਦੇ, ਪਾਣੀ ਦੇ ਵਿੱਚ ਵੀ ਮਿਕਸ ਕਰਕੇ ਦਵਾਲ ਮਿਕਸ ਦੇ ਦਿਓ, ਆਏ ਕਬੂਤਰ ਨੂੰ ਠੰਡਾ ਕਰ ਦਿਓ, ਠੰਡਾ ਤਾਂ ਬਲਕਿ ਤੁਸੀਂ ਕਰਦੇ ਨਹੀਂ, ਗਰਮ ਕਰ ਦਿਓ, ਸਾਦੇ ਪਾਣੀ ਨਾਲ ਸੰਭਾਲ ਦਿਓ, ਜਿੰਨੀ ਮਰਜ਼ੀ ਅੱਗ ਵੀ ਪੈ ਰਹੀ ਸਾਦੇ ਪਾਣੀ ਨਾਲ ਕਬੂਤਰ ਸੰਭਾਲ ਦਿਓ, ਸਾਦਾ ਪਾਣੀ ਠੰਡਾ ਯੂਜ਼ ਕਰਦੇ ਹੋ? ਨੋਰਮਲ ਨਲਕ ਸਾਡਾ ਵੈਸੇ ਨਲਕੇ ਦਾ ਠੰਡਾ ਆਉਂਦਾ ਪਾਣੀ, ਉਹੀ ਤਾਜ਼ਾ ਪਾਣੀ ਹੁੰਦਾ, ਉਹੀ ਪੀਂਦੇ ਨੇ, ਟੈਂਕੀਆਂ ਦਾ ਪਾਣੀ ਸਾਡੇ ਕੋਲ ਵੈਸੇ ਵੀ ਠੰਡਾ ਆਉਂਦਾ। ਕਿੰਨੀ ਕੁ ਦੇਰ ਬਾਅਦ ਖੁਰਾਕ ਦਿੰਦੇ ਹੋ ਸੰਭਾਲ ਤੋਂ ਬਾਅਦ? 20-25 ਮਿੰਟ ਬਾਅਦ।
भी पच्ची मिनट बाद जिन्हें कबूतर ने अद्धे जिन्हें अद्धे घंटे भी मिनट पच्ची मिनट कबूतर तैयार करके कबूतर खुराक देती है उन्हें ही कल कबूतर फिर डाना जे परसों जिन्हें क्या ना मैं 2 घंटे बाद खुराक दिना घंटे बाद इधर चले गया उधर चला गया लापरवाही की कबूतर नहीं उड़ेगा अगली बार कबूतर मैक्सिमम कबूतर जरा फिट कर लेगा उन्होंने जिसम से लाएगा वही कबूतर उड़ाएगा अगली बार। हाँ सही गल है ਆਏ ਕਬੂਤਰ ਨੂੰ ਜਦੋਂ ਤੁਸੀਂ ਸੰਭਾਲਦੇ ਹੋ ਪਾਣੀ ਨਾਲ ਦੁਆਲੇ ਦੇ ਘੁੰਮਣਾ ਤੇ ਉਹਨੇ ਫਿੱਟ ਹੀ ਹੋਣਾ ਫਿਰ ਫਿੱਟ ਹੀ ਹੋਣਾ 24 ਘੰਟੇ ਦੀ ਕਬੂਤਰਬਾਜ਼ੀ ਇਹਨੂੰ ਕਿਹਾ ਜਾਂਦਾ ਸਹੀ ਗੱਲ ਰਾਤ ਨੂੰ ਠੰਡਾ ਕਰਦੇ ਗਰਮ ਕਰਦੇ ਹੋ ਜਦੋਂ ਆਇਆ ਕਬੂਤਰ ਸੰਭਾਲ ਲਿੱਤਾ ਖੁਰਾਕ ਵੀ ਖਿੱਚ ਗਿਆ ਅਗਲੇ ਦਿਨ ਨਾ ਗਿਆ ਲੇਕਿਨ ਨਾਗੇ ਤੋਂ ਪਹਿਲੇ ਰਾਤ ਨੂੰ ਕੋਈ ਟ੍ਰੀਟਮੈਂਟ ਕਰਦੇ ਹੋ ਕੀ ਕਰਦੇ ਜੂ ਨਹੀਂ ਰਹੀ ਸਾਰਾ ਜ਼ਮਾਨਾ ਦਿੰਦੇ ਆ ਕੇ ਬਾਡੀ ਬੁੱਡੀ ਵਾਰਮ ਹੋ ਗਏ ਖੱਲੀਆਂ ਖੁੱਲੀਆਂ ਨਿਕਲ ਜਾਣ ਸਹੀ ਗੋਲੀ ਕਹਿੰਦੇ ਹੀ ਇਹਨੂੰ ਹੁਣ ਲੋਕ ਬਣੀ ਗੋਲੀ ਬਣੀ ਗੋਲੀ ਆ ਜੀ ਕਹਿੰਦੇ ਨੇ ਮੇਰੇ ਮੂੰਹ ਤੇ ਮੁੱਛ ਦੜੀ ਨਹੀਂ ਸੀ ਮਦੋਂ ਦੀ ਬਣੀ ਗੋਲੀ ਦੇਣਾ ਪਿਆ ਵਾਹ ਲੋਕਾਂ ਨੂੰ ਬਣੀ ਗੋਲੀ ਦੇ ਨਹੀਂ ਪਤਾ ਬਣੀ ਗੋਲੀ ਕੀ ਹੈ ਲੋਕ ਮੂੰਹ ਚੁੱਕੇ ਬਣੀ ਗੋਲੀ ਬਣੀ ਗੋਲੀ ਬਣੀ ਗੋਲੀ ਪਤਾ ਦੱਸੋ ਸਹੀ ਹੈਗੀ ਕੀ ਜੇ ਵਾਹ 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 ਇਹ ਮੌਤ ਦੀ ਲਾਉਂਦੀ ਬਣੀ ਗੋਲੀ ਨਾ ਨਹੀਂ ਬਰੀਕੀਆਂ ਜਾਓ ਤੁਹਾਡੇ ਮੂੰਹ ਬਸ ਠੀਕ ਇੰਨਾ ਗੋਲਾ ਰੱਖੋਗਾ ਇੰਨਾ ਗੋਲਾ ਰੱਖਣਾ ਠੀਕ ਹੋ ਗਿਆ ਅੱਛਾ ਸਰ ਸਭ ਤੋਂ ਪਹਿਲੇ ਸਾਨੂੰ ਆਪਣੇ ਤੁਸੀਂ ਜਿਹੜੇ ਤੁਹਾਡੇ ਉੱਡੇ ਨੇ ਨਾ ਮੇਨ ਜਿਹੜੇ ਉੱਡੇ ਨੇ ਇਸ ਸੀਜ਼ਨ ਦੇ ਉਹ ਪਹਿਲੇ ਸ਼ੋਕ ਕਰਵਾਓ ਫਿਰ ਅਸੀਂ ਬਰੀਡਰਸ ਵੀ ਇਹਨੇ ਨਾਲ ਸਾਡੀ ਗੁਫ਼ਤਗੂ ਵੀ ਜਾਰੀ ਕੁਝ ਕਬੂਤਰ ਪੁੱਟ ਦਿੱਤੇ ਨੇ ਤੇ ਜਿਹੜੇ ਬਚ ਗਏ ਨੇ ਪਟਾਈ ਤੋਂ ਦੋ ਦਿਨ ਹੀ ਹੋਣੇ ਨੇ ਮੇਰੇ ਸਾਹਮਣੇ ਇੱਕ ਦੋ ਦਿਨ ਹੀ ਹੋਣਗੇ ਜੋਨਸਰੀ ਦਾ ਸ਼ੋਕ ਕਰਵਾ ਦੇ ਔਰ ਇਹ ਉਹ ਡੇਲਨ ਦਾ ਸ਼ੋਕ ਕਰਵਾ ਦੇ ਛੋਟੀ ਦਾ ਹਾਂਜੀ ਉਸਤਾਦ ਨੌਮੀ ਸਾਹਿਬ ਇਹ ਟਿੱਕੇ ਖਾਂ ਦੀ ਧੀ ਹੈਗੀ ਟਿੱਕੇ ਖਾਂ ਦੀ ਹਾਂਜੀ ਧੀ ਡਾਇਰੈਕਟ ਡਾਇਰੈਕਟ ਧੀ ਟਿੱਕੇ ਖਾਂ ਦੀ ਕੀ ਹਿਸਟਰੀ ਹੈਗੀ ਥੋੜ੍ਹਾ ਜਿਹਾ ਵੀ ਸਮਝਾਓ ਨਾ ਟਿੱਕੇ ਖਾਂ ਚੱਲਿਆ ਕਿੱਧਰੋਂ ਹੈ ਟਿੱਕੇ ਖਾਂ ਅਸਲ ਮਲਕ ਸਾਹਿਬ ਮਤਲਬ ਯਾਸਰ ਸਾਹਿਬ ਕੋਲ 2012 'ਚ ਕਬੂਤਰ ਉੱਡਿਆ ਸੀ ਉਹਦਾ ਪੁੱਤਰ ਹੈਗਾ ਉਸ ਕਬੂਤਰ ਦਾ ਪੁੱਤਰ ਹੈ ਔਰ ਉਹ ਵੀ ਦੱਸੋ ਨਾ ਜਿਹੜੀ ਤੁਸੀਂ ਸਾਨੂੰ ਸਟੋਰੀ ਸੁਣਾਈ ਹੈ ਕਿ ਉਹ ਇੰਨੀ ਗਰਮੀ 'ਚ ਰਾਤ ਰਹਿ ਗਿਆ ਸੀ ਪੂਰੀ ਸਟੋਰੀ ਜ਼ਰਾ ਸੁਣਾਓ ਦੁਬਾਰਾ ਅਸੀਂ ਵੀ ਰਹਿੰਦੇ ਨਹੀਂ ਹਾਂ ਗੱਲਾਂ ਛੱਡੋ ਠੀਕ ਹੋ ਗਿਆ ਵਾਹ ਜੀ ਜੇਠ ਤੋਂ ਬੰਨਵਾਈਆਂ ਨਹੀਂ ਦਿੱਤੀਆਂ ਉਹ ਪਾਣੀ ਖੁੱਲ੍ਹੇ ਹੀ ਪਿਆ ਹੁੰਦਾ ਅਸਲ ਮੇਰੇ ਕਿਸੇ ਕਬੂਤਰ ਦੇ ਵੀ ਹੀ ਪਰ ਅੱਛੇ ਨਹੀਂ ਆਏ ਸਨ ਜਿਹੜੀਆਂ ਕਬੂਤਰੀਆਂ ਦੇ ਪਰ ਸਹੀ ਸਨ ਉਹ ਕਬੂਤਰੀਆਂ ਮੈਂ ਬਾਜੀ 'ਚ ਹੀ ਨਹੀਂ ਲਾ ਸਕਿਆ ਜਿਹੜੀਆਂ ਕਬੂਤਰੀਆਂ ਚੇਤਰ ਤੋਂ ਉੱਡਦੀਆਂ ਆ ਰਹੀਆਂ ਸਨ ਉਹੀ ਉੱਡੀਆਂ ਨੇ ਇਹ ਉਹੀ ਉੱਡੀਆਂ ਦੇ ਵਿੱਚ ਪਰ ਵੀ ਸਹੀ ਨਹੀਂ ਆਏ ਸਨ ਸਹੀ ਗੱਲ ਜਿਹੜੀਆਂ ਕਬੂਤਰੀਆਂ ਦੇ ਪਰ ਸਹੀ ਸਨ ਉਹ ਮੈਂ ਬਾਜੀ 'ਚ ਲਾ ਸਕਿਆ ਨਹੀਂ ਤਾਂ ਇੰਨਾ ਲੰਮਾ ਪੀਰੀਅਡ ਵੀ ਨਹੀਂ ਸੀ ਚੱਲਣਾ ਸੀ ਅਲੱਗ 100 ਵਾਰੀ ਡਰ ਕੇ ਕਹਿੰਦੇ ਜਿਹੜੀ ਇੱਕ ਥੱਲੇ 12-14 ਕਬੂਤਰ ਸਨ ਨਾ ਉਹ 1-2-3-4 ਕਰਨ ਵਾਲੇ ਕਬੂਤਰ ਸਨ ਮੇਰੇ ਕੋਲ ਹਾਂ ਮੇਰੇ ਦੋਸਤ ਨੇ ਕੁਝ 2-4 ਦੋਸਤ ਨੇ ਮੇਰੇ ਕੋਲ ਆ ਕੇ ਵੇਖਦੇ ਸਨ ਨਾ ਜਦੋਂ ਉਹਦੀਆਂ ਫੜਕਾਂ ਜਦੋਂ ਬਾਜੀਆਂ ਦੇ ਦੌਰਾਨ ਚੱਲੀਆਂ ਨੇ ਬਾਜੀਆਂ ਦੇ ਦੌਰਾਨ ਜਦੋਂ ਉਹਦੀਆਂ ਫੜਕਾਂ ਚੱਲੀਆਂ 8-9 ਫੜਕਾਂ ਦੇ ਚੁੱਕੇ ਸਨ ਉਸ ਤੋਂ ਬਾਅਦ ਉਹਨਾਂ ਦੇ ਵਿੱਚ ਫੜਕਾਂ ਚੱਲੀਆਂ ਨੇ 2 ਵਜੇ ਤੋਂ ਬਾਅਦ ਉਹ ਕਬੂਤਰੀਆਂ ਦਿਸਦੀਆਂ ਸਨ ਜਿਹੜੀਆਂ ਭੁੜਕਦੀਆਂ ਵੀ ਇਹ ਧੰਦਾ ਨੇ ਸ਼ੋਕ ਕਰਾਉਂਦੇ ਇਹਨਾਂ ਦਾ ਹਾਂ ਠੀਕ ਇਹ ਮੇਨ ਜੇਠਣਾ ਸੀ ਇਹ ਉਹ ਸੀ ਜਿਹੜੇ ਥੱਲੇ ਕਬੂਤਰ ਜਿਹੜੇ ਥੱਲੇ ਨੇ ਜਿਹੜੇ ਬੈਗ 'ਤੇ ਰੱਖੇ ਸਨ ਇਹ ਅੱਗੇ ਲੱਗੇ ਸਨ ਕਬੂਤਰ ਇਹਨਾਂ ਨੇ ਜ਼ਰਾ ਖੁਰਾਕ ਜ਼ਿਆਦਾ ਖਾ ਲਈ ਸੀ ਟਾਈਮ ਤੋਂ ਪਹਿਲੇ ਬਾਅਦ ਸਨ ਫੜਕਾਂ ਇਹਨਾਂ ਦੀ ਵੀ ਅੱਛੀਆਂ ਸਨ ਲੱਗੀਆਂ ਇਹਦੇ ਪਰ ਅੱਛੇ ਨਹੀਂ ਗਏ ਸਨ ਜੇ ਕੋਈ ਬਾਰਿਸ਼ ਦਾ ਹੇਰ ਫੇਰ ਹੋਏ ਇਹਨਾਂ ਦੇ ਇਹਨਾਂ ਸਭ ਤੋਂ ਪਹਿਲਾਂ ਡਿੱਗ ਪੈਣਾ ਸੀ ਇਹਨਾਂ ਦੇ ਪਰ ਇੰਜ ਦੇ ਸਨ ਹਾਂ ਸਹੀ ਗੱਲ ਹੈ ਲੇਕਿਨ ਬਾਰਿਸ਼ ਉਸ ਤਰ੍ਹਾਂ ਦੀ ਹੋਈ ਨਹੀਂ ਲੋਈ ਦੋਸਤੋ ਇਹਨਾਂ ਦੀਆਂ ਕੀ ਫੜਕਾਂ ਨੇ ਜ਼ਰਾ ਦੱਸ ਦੇਣਾ ਇਹਦੀ ਕੋਈ ਵੀ ਫੜਕ ਮਾਠੀ ਬਾਜ਼ੀ ਦੇ ਵਿੱਚ ਦੀ ਗੱਲ ਦੱਸੋ ਸਾਰੀਆਂ ਫੜਕਾਂ ਪਿਛਲੇ ਟਾਈਮਾਂ ਦੀਆਂ ਨੇ ਇਹਦੀਆਂ ਇਸ ਕਬੂਤਰੀ ਦੀਆਂ ਪਹਿਲੇ ਦਿਨ ਕਿੰਨੇ ਵਜੇ ਬੈਠੀ ਸੀ ਪਹਿਲੇ ਦਿਨ ਮੈਂ 6:30 ਬੈਠੀ ਏ ਵਾਹ ਪਹਿਲੇ ਦਿਨ ਬੈਠੀ ਏ 6:30 ਸੋਰੀ ਕਹਿੰਦਾ ਮੈਂ 5 ਵਜੇ ਦੀ ਗੇਟ ਦੇ ਵਿੱਚ ਫਿਰ ਬੈਠੀ 6:30 ਫਿਰ ਕੋਈ 3-4 ਵਜੇ ਤੋਂ ਬਾਅਦ ਹੀ ਬਹਿੰਦੀ ਰਹੀ ਕਬੂਤਰੀ ਕੀ ਬਾਤ ਹੈ ਮਾਸ਼ਾ ਲੋਈ ਦੋਸਤੋ ਇਹ ਪਾਰਨ ਦੇ ਵੇਖ ਲਓ ਪਾਰਨ ਦੇ ਖਰਾਬ ਹੋ ਗਏ ਨੇ ਪਾਰਨ ਅੱਛੇ ਨਹੀਂ ਗਏ ਔਰ ਆ ਤੁਸੀਂ ਮੋਹਰਾਂ ਵੇਖੋ ਕੋਸ਼ੀ ਰਹਿ ਗਈਆਂ ਨੇ ਮੱਦੀ ਮੋਹਰਾਂ ਨਾਲ ਭਰੀ ਹੋਈ ਹੈ ਅਖੀਰਲੀ ਬਾਜ਼ੀ ਮੈਂ 4:30 ਬੈਠੀ ਹੈ ਆਖਰੀ ਬਾਜ਼ੀ ਵਾਲੇ ਦਿਨ ਕਿੰਨੇ ਵਜੇ ਕਬੂਤਰ ਬੈਠੇ ਨੇ 4:30 ਇਹ ਹੀ ਬੈਠੀ ਸੀ ਹਾਂਜੀ ਅੱਛਾ ਸਟਰਕਚਰ ਵੀ ਤੁਸੀਂ ਬੜੇ ਸਮਾਰਟ ਹੀ ਔਰ ਦਰਮਿਆਨੇ ਹੀ ਬਣਾ ਦਿੱਤੇ ਗਏ ਨੇ ਬੜੇ ਸ਼ੋਗ ਹੀ ਇਹਨਾਂ ਦਾ ਇਹਨਾਂ ਦਾ ਸਮਾਰਟ ਸਟਰਕਚਰ ਨੇ ਹੀ ਉੱਡਦੇ ਨੇ ਗਰਮੀ ਦੇ ਵਿੱਚ ਤੁਸੀਂ ਲਿਆਈ ਜਾਂਦੇ ਨੇ ਠੀਕ ਹੈ ਮੈਨੂੰ ਉਹ ਡੇਲਨ ਲੈ ਸਮਾਰਟ ਔਰ ਛੋਟੇ ਵਜੂਦਾਂ ਦਰਮਿਆਨੇ ਵਜੂਦਾਂ ਕਬੂਤਰ ਤੁਸੀਂ ਪਸੰਦ ਕਰ ਰਹੇ ਹੋ ਲਾਲ ਅੱਖਾਂ ਵੀ ਆਇਆ ਤੇ ਹੋਏ ਡੈਡੀ ਤੇ ਲਵਾਏ ਨਹੀਂ
डेलन कबूतर सतवी बाजी बैठी थी कोई तीन कवे ना सवा तीन कवे सारियां बाजियां उड़ियां नहीं ऐ मेरी दो कबूतर एक कबूतर मेरा शॉट होया जो फिर मैं इन्हूं पाया सी ठीक ठीक लो यार मादी वेखो बड़ी नियाम मादी है माशाल्लाह और तुहानू इस छत ते वजूद बड़े मजेदार मिलेंगे स्मार्ट स्मार्ट कबूतर पे हुए ने सारे दरमियाने दरमियाने लै आओ अगला भी वो सोनी टैटन लिया कलंबे जॉन सी चांदी अखा ही मादी है की है ਇਹਦੀ ਵੱਡੀ ਭੈਣ ਵੀ ਉੱਡਦੀ ਸੀ ਜਿਹੜੀ ਛੇਵੀਂ ਬਾਜੀ ਨਹੀਂ ਸੀ ਬੈਠੀ ਆਪਣੀ ਗਲਤੀ ਤੋਂ ਨਹੀਂ ਬੈਠੀ ਸੀ ਆਪਣੀ ਗਲਤੀ ਐਕਸੈਪਟ ਕਰਨੀ ਚਾਹੀਦੀ ਆਪਣੀ ਗਲਤੀ ਤੋਂ ਗਈ ਸੀ ਸਹੀ ਇਹਦੀ ਸਖੀ ਭੈਣ ਸੀ ਇਹਦੇ ਪਰ ਠੀਕ ਹੈ ਕਿ ਹਾਂਜੀ ਇਹਦੇ ਪਰ ਠੀਕ ਹੈ ਇਹ ਤੁਹਾਨੂੰ ਕਹਿ ਦਿੰਦੇ ਬੈਗ ਤੇ ਕਬੂਤਰੀਆਂ ਸਨ ਬੈਗ ਤੇ ਇਹ ਡੈਣਾ ਪਈਆਂ ਸੀ ਖਤਰਨਾਕ ਸਨ ਕਬੂਤਰ ਸੱਤ ਅੱਠ ਨੌਂ ਸੱਤ ਅੱਠ ਛੇ ਸੱਤ ਕਬੂਤਰੀਆਂ ਸਨ ਕੋਈ ਦੋ ਤਿੰਨ ਅੰਦਰ ਕਬੂਤਰ ਸਨ ਉਹ ਪਟਾਈ 'ਚ ਲੈਂਦੇ ਨੇ ਕਬੂਤਰ ਨੂੰ ਯਾਰ ਵਾਹ ਬੜਾ ਮਜ਼ੇਦਾਰ ਜਿਸਮ ਹੈ ਔਰ ਮੁਲਾਇਮੀਅਤ ਬੜੀ ਹੈਗੀ ਬੜੇ ਅੱਛੇ ਵੈਲ ਮੇਨਟੇਨ ਕਬੂਤਰ ਹੈਗੇ ਨੇ ਮਾਸ਼ਾਅੱਲਾ ਕੋਟੇਲਾਂ ਬੰਦ ਛੋਟੇ ਵਜੂਦ ਨੌਵੀਂ ਬਾਈ ਤੁਹਾਡੀ ਛੱਤ ਦਾ ਸਭ ਤੋਂ ਯਾਦਗਾਰ ਮੂਮੈਂਟ ਕਿਹੜਾ ਰਿਹਾ ਬਾਜ਼ੀਆਂ ਦਾ ਯਾਰ ਉਹ ਮੈਨੂੰ ਬਾਜ਼ੀ ਨਹੀਂ ਭੁੱਲਦੀ ਪਿਆਰਾ ਸੀ ਸ਼ਾਇਦ ਇੱਕ ਮੈਂ ਤੀਸਰਾ ਤਿਉਹਾਰ ਸੀ ਵਿਸਾਖ ਦਾ ਅਤੇ ਐਨੀ ਸੈੱਟ ਦੇ ਵਿੱਚ ਕਬੂਤਰੀ ਮੈਂ ਤੀਨ ਬਾਰ ਵਾਲੀ ਪਕੜ ਲਏ ਉਹ ਪਿੱਛੂ ਚੱਲ ਇਹੀ ਇੱਧਰ ਕਬੂਤਰ ਪਟਾਈ 'ਚ ਆਏ ਨੇ ਪੰਜਾਹ ਨੰਬਰ ਫਿਰੋਜ਼ਪੁਰੀ ਟਿੱਕੇ ਖਾਂ ਉਸ ਦੌਰ 'ਚ ਇਹੀ ਕਬੂਤਰ ਉੱਡਦੇ ਪਏ ਸਨ ਉਹ ਪਿਆਰਾ ਸੀ ਮੈਨੂੰ ਅੱਜ ਵੀ ਯਾਦ ਹੈ ਲਾਹੌਰ ਦੇ ਨਾਂ 90% ਕਬੂਤਰ 90% ਕਬੂਤਰ ਗੱਲ ਨਾ ਨਹੀਂ ਜਨਮ 11 ਵਜੇ ਨਾਲ ਤਿੰਨ ਤਿੰਨ ਚਾਰ ਚਾਰ ਕਬੂਤਰ ਬਹਿ ਗਏ ਸੀ 11-12 ਅਤੇ 1 ਵੱਜ ਗਿਆ 2 ਵੱਜ ਗਿਆ ਮੇਰਾ ਇੱਕ ਕਬੂਤਰ ਨਹੀਂ ਸੀ ਬੈਠਾ ਅੱਛਾ ਪਹਿਲਾ ਕਬੂਤਰ ਮੇਰਾ ਬੈਠਾ ਸੀ 3-10 ਦੇ ਓਏ ਹੋਏ ਪਹਿਲਾ ਕਬੂਤਰ 90% ਤੁਹਾਨੂੰ ਮੈਂ ਕਹਿੰਦਾ ਕਬੂਤਰ ਲੋਕਾਂ ਦੇ ਬਹਿ ਗਏ ਸਨ ਤੀਜਾ ਤਿਉਹਾਰ ਸੀ ਮੇਰੇ ਸਾਹ ਸਾਹ ਦਾ ਤੀਜੇ ਤਿਉਹਾਰ ਵੈਸੇ ਹੀ ਬੜੀ ਗਰਮੀ ਪੈਂਦੀ ਹੁੰਦੀ ਤੀਜਾ ਤਿਉਹਾਰ ਸੀ ਅਤੇ 2.5 ਘੰਟੇ 'ਚ ਮੈਂ ਕਬੂਤਰ ਪੂਰੇ ਕਰ ਲਏ ਸੀ 5 ਕੁਛ ਤੇ ਕਬੂਤਰ ਬਹਿ ਗਏ ਸਨ ਹੇਠ ਉੱਪਰ ਲੜੀ ਬਣ ਕੇ 1.5 ਘੰਟੇ 2 ਸਾਰੀ ਪੂਰੀ ਹੋ ਗਈ ਸੀ ਉਸ ਦਿਨ ਮੈਂ ਕੱਪ ਵਾਧੂ ਜਿੱਤੇ ਸਨ ਸਾਰੇ ਲਾਹੌਰ ਦੇ ਕੱਪਾਂ 'ਚ ਪੁਜੀਸ਼ਨਾਂ ਲੱਗੀਆਂ ਜਿਹੜੇ ਲਾਹੌਰ ਦੇ ਕੱਪਾਂ 'ਚ ਉਹਨੇ ਵਿਤਲੇ ਨੰਬਰਾਂ 'ਤੇ ਆਏ ਕੋਈ ਤੀਜਿਆਂ ਦੇ ਦੂਜਿਆਂ 'ਤੇ ਹਾਂਜੀ ਪੁਜੀਸ਼ਨਾਂ ਵੀ ਲਿੱਤੀਆਂ ਪਹਿਲੇ ਨੰਬਰਾਂ 'ਤੇ ਵੀ ਆਏ ਇਲਾਕੇ ਦੇ ਸਾਰੇ ਕੱਪ ਪਹਿਲੇ ਨੰਬਰਾਂ 'ਤੇ ਆਏ ਐਸੇ ਕਬੂਤਰ ਆਊਟਸਟੈਂਡਿੰਗ ਹੁੰਦੇ ਉਹ ਮੈਨੂੰ ਅੱਜ ਕਬੂਤਰ ਨਹੀਂ ਭੁੱਲਦੇ ਵਾਹ ਵਾਹ ਉਹ ਵਾਕਿਆ ਨਹੀਂ ਭੁੱਲਦਾ ਸਾਰਿਆਂ 'ਚ ਪੁਜੀਸ਼ਨਿੰਗ ਆਈ ਅੱਛਾ ਅਕਸਰ ਅਸੀਂ ਵੇਖਿਆ ਕਿ ਜੇਠ ਦੇ ਵਿੱਚ ਨਾ ਥੱਲੇ ਚਾਲ ਜਿਹੜੀ ਕਿਹਾ ਜਾਂਦਾ ਕਿ ਬੜੀ ਬੈਸਟ ਹੈ ਕਬੂਤਰ ਇੱਕ ਬੈਠਾ ਦੂਸਰਾ ਉੱਤੋਂ ਨਿਕਲਿਆ ਹਾਂਜੀ ਹੁੰਦੇ ਅਸੂਲ ਹੀ ਆਈ ਕਬੂਤਰ ਦੇ ਉੱਤੇ ਕਬੂਤਰ ਨਿਕਲ ਜਾਂਦਾ ਹੈ ਨਹੀਂ ਇਕੱਲਾ ਇੱਕ ਕਬੂਤਰ ਨਿਕਲਿਆ ਤਾਂ 3 ਘੰਟੇ ਬਾਅਦ ਦੂਜਾ ਨਿਕਲਿਆ ਉਹ ਸ਼ਾਟ ਹੀ ਹੋਣਾ ਉੱਤੋਂ ਕਬੂਤਰ ਦੇ ਉੱਤੇ ਕਬੂਤਰ ਨਿਕਲਦਾ ਗਰਮੀ ਵੀ ਹੈ ਨਾ ਤਾਂ ਕਬੂਤਰ ਦੇ ਉੱਤੇ ਕਬੂਤਰ ਨਿਕਲਦਾ ਖਾਸ 1.5-2 ਘੰਟੇ ਕਬੂਤਰ ਇਕੱਲਾ ਕੋਈ ਖਲੋਤਾ ਤਾਂ ਸਟੇਅ ਕਰ ਲੇਗਾ 8-8 ਘੰਟੇ ਸਟੇਅ ਨਹੀਂ ਕਰਦੇ ਹੁੰਦੇ ਕਦੀ ਕਬੂਤਰ ਥੱਲੋਂ ਕਬੂਤਰ 1 ਵਜੇ ਬਹਿ ਗਏ ਹੋਣ ਗਰਮੀ ਪੈਂਦੀ ਹੋਏ ਤਾਂ ਇਕੱਲਾ ਕਬੂਤਰ 7 ਵਜੇ ਦਾ ਸਟੇਅ ਨਹੀਂ ਕਰਦਾ ਹੁੰਦਾ ਕਬੂਤਰ ਵੀ ਜਾਂਦਾ ਸਾਰਾ ਇਸ ਤਰ੍ਹਾਂ ਸੀ ਕਿਸੇ ਟਾਈਮ ਹੋ ਜਾਂਦਾ ਕਿਸੇ ਟਾਈਮ ਹੋ ਜਾਂਦਾ ਕਿ ਕਬੂਤਰ ਕੋਈ ਐਸਾ ਖਲੋਤਾ ਰਹਿੰਦਾ ਬਣਿਆ ਹੁੰਦਾ ਖਲੋਤਾ ਰਹਿੰਦਾ ਹੁੰਦੇ ਮੈਂ ਤਾਂ ਵੇਖਿਆ ਕਬੂਤਰ ਦੇ ਉੱਤੇ ਕਬੂਤਰ ਟੁੱਟਦਾ 2 ਘੰਟੇ ਦਾ ਸਟੇਅ ਕਰ ਜਾਏਗਾ 3 ਘੰਟੇ ਦਾ ਕਰ ਜਾਏਗਾ ਸ਼ਾਮ ਦੇ ਦਾ ਸਟੇਅ ਗਰਮੀ ਪੈਂਦੀ ਹੈ ਤਾਂ ਫਿਰ ਕਬੂਤਰ ਦਾ ਔਖਾ ਕਰਨਾ ਔਖਾ ਹੈਗਾ ਇਕੱਲੇ ਖਲੋਣਾ ਹਾਂਜੀ ਇਕੱਲੇ ਖਲੋਣਾ ਸਹੀ ਗੱਲ ਹੈ ਇਹ ਕਿਹੜਾ ਮਾਦੀ ਹੈ ਮੇਰੇ ਕਜ਼ਨ ਦੇ ਘਰ ਦੀ 32 ਨੰਬਰ ਮਾਦੀ ਹੈ ਮੁਜਾਹਦ ਦੇ ਘਰ ਸਾਰ ਮੁਜਾਹਦ ਦੇ ਲੋਏ ਦੋਸਤੋ ਅੱਜ ਵੀ ਟੈਡੀ ਪਾ ਰਹੀ ਹੈ ਸਹੀ ਗੱਲ ਹੈ ਲੋਏ ਸਟਰਕਚਰ ਹੈ ਹੀ ਮਿਲਣੇ ਨੇ ਸੇਮ ਸਟਰਕਚਰ ਵਾਹ ਅਜੂਬਾ ਕਬੂਤਰ ਹੈਗੇ ਨੇ ਮਾਸ਼ਾਅੱਲਾ ਹੈਡ ਵੀ ਹੋਈ ਚੋਈ ਸਾਹਿਬ ਵਾਲੇ ਕਬੂਤਰਾਂ ਵਾਲੇ ਕਿਆ ਬਾਤ ਹੈ ਮਾਸ਼ਾਅੱਲਾ ਇਸ ਮਾਦੀ ਦੀਆਂ 5-5 ਵਜੇ ਥੱਲੇ ਦੀ ਫੜਕਾਂ ਕੋਈ ਵੀ ਨਹੀਂ ਸੀ ਐਸੀ ਮਾਦੀ ਉੱਡਦੀ ਵੀ ਸੀ
ਬਸ ਗੱਲ ਇਹ ਕਿ ਨਵੇਂ ਪੱਠੀਆਂ ਪੱਠੇ ਸਮਝ ਕੇ ਪੁਰਾਣੇ ਦੋ ਤਿੰਨ ਕਬੂਤਰ ਵਿੱਚ ਪਾ ਲਏ ਤੇ ਉਹ ਪੁਰਾਣਾ ਪੁਰਾਣਾ ਹੀ ਹੁੰਦਾ ਪੁਰਾਣਾ ਮੌਸਮ ਦਾ ਹੇਰ ਫੇਰ ਵੇਖਦਾ ਤੇ ਨੱਸ ਆਉਂਦਾ ਕੋਸ਼ਿਸ਼ ਕੀ ਕਰਦੇ ਹੋ ਕਿ ਜ਼ਿਆਦਾ ਪੁਰਾਣੇ ਕਬੂਤਰ ਹੀ ਪਾਈਏ ਨਹੀਂ ਬਾਜ਼ੀ ਮੈਂ ਤਾਂ ਜ਼ਿੰਦਗੀ ਦਾ ਧਈਆ ਕਰ ਲਿਆ ਪੱਠੀਆਂ ਪੱਠੇ ਚੰਗੇ ਬਣੇ ਹੋਣਗੇ ਨਾ ਤਾਂ ਉਹੀ ਬਾਜ਼ੀ 'ਚ ਲਿਆਵਾਂਗੇ ਅੱਛਾ ਨਹੀਂ ਹੁੰਦਾ ਜੰਗ ਬਲਾਡੀ ਵੱਧ ਵੱਧ ਕੇ ਉੱਡਦਾ ਵੇ ਠੀਕ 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 ਇਹ ਕਿਵੇਂ ਤਜਰਬਾ ਹੋਇਆ ਜੀ ਇਸ ਸਾਲ ਹੀ ਤਜਰਬਾ ਹੋਇਆ ਜੀ ਇਹ ਤਜਰਬਾ ਵੀ ਇਸ ਸਾਲ ਹੀ ਮਿਲਿਆ ਕਿ ਜੰਗ ਬਲੱਡ ਜਿਹੜਾ ਨਾ ਉਹ ਬਹੁਤ ਜ਼ਿਆਦਾ ਉੱਡਦਾ ਕਿਉਂਕਿ ਮਾਦੀਆਂ ਵਿੱਚ ਬਾਜ਼ੀ 'ਚ ਪਈਆਂ ਸਨ ਪੁਰਾਣੀਆਂ ਨਵੀਆਂ ਨਵੀਆਂ ਉਹਨਾਂ ਨੇ ਪੁਰਾਣਿਆਂ ਨੂੰ ਵੀ ਬੁਲਾ ਦਿੱਤਾ ਸੀ ਲੋ ਜੀ ਦੋਸਤੋ ਇਹਦਾ ਵੀ ਤੁਸੀਂ ਵੇਖ ਲਓ ਗੋਲ ਸੀਨਾ ਅੱਛੀ ਮੁਲਾਇਮੀਅਤ ਹੈ ਸਾਰੇ ਕਬੂਤਰਾਂ ਦੇ ਉੱਤੇ ਆ ਰਹੀ ਹੈ ਚਿਹਰੇ ਮੋਹਰੇ ਵੀ ਬੜੇ ਖੂਬਸੂਰਤ ਮੁਕੰਮਲ ਜਿਹੜੇ ਚੋਇਸਾਂ ਵਾਲੇ ਕਬੂਤਰ ਨੇ ਉਹ ਅਕਾਸੀ ਕਰ ਰਹੇ ਨੇ ਮਾਦੀ ਵੀ ਮੇਰੇ ਖਿਆਲ ਨਾਲ ਪਿਓਰ ਹੀ ਚੋਇਸਾਂ ਵਾਲੀ ਹੈ ਮਾਸ਼ਾਅੱਲਾ ਵਾਹ ਹਾਂਜੀ ਸਰ ਐਂ ਤਾਂ ਉਹਦੇ ਮਾਂ ਪਿਓ ਦਾ ਸ਼ੋਕ ਕਰਾਉਂਦੇ ਹਾਂ ਇਸ ਕਬੂਤਰ ਦੇ ਵੀ ਪਰ ਨਹੀਂ ਅੱਛੇ ਆ ਜੀ ਕਬੂਤਰਾਂ ਤਕਰੀਬਨ ਆਪਣੇ ਨਾ ਪਰ ਅੱਛੇ ਨਹੀਂ ਆਏ ਕਬੂਤਰ ਥੋੜ੍ਹੇ ਨਾ ਸਰਦੀਆਂ ਦੇ ਵਿੱਚ ਜਿਹੜਾ ਬਿਮਾਰੀ ਦੇ ਝਟਕੇ 'ਚ ਵੀ ਆ ਗਏ ਸਨ ਬਿਮਾਰੀ ਦੀ ਵਜ੍ਹਾ ਤੋਂ ਬਿਮਾਰੀ ਦੀ ਵਜ੍ਹਾ ਤੋਂ ਪਰ ਵੀ ਸਹੀ ਨਹੀਂ ਆਏ ਸਨ ਲੇਕਿਨ ਜਿਸਮ ਬੜਾ ਇਹਦਾ ਮਜ਼ੇਦਾਰ ਹੈਗਾ ਹਾਂਜੀ ਜਿਸਮ ਹੈ ਕਬੂਤਰਾਂ ਦੇ ਆਪਣੇ ਜਿਹਦੇ ਹੀ ਨੇ ਕੈਸਾ ਗੁੰਨਿਆ ਜਿਸਮ ਅੱਛਾ ਕਬੂਤਰਾਂ ਤੋਂ ਵੀ ਅੰਦਾਜ਼ਾ ਹੋ ਜਾਂਦਾ ਬੰਦੇ ਦੀ ਸਿਲੈਕਸ਼ਨ ਕੀ ਹੈ ਯਾਰ ਬੜੀ ਰੋਸ਼ਨ ਅੱਖ ਹੈਗੀ ਬਹੁਤ ਲਾਈਟਾਂ ਮਾਰ ਰਹੀ ਅੱਖ ਹੈਗੀ ਮਾਸ਼ਾਅੱਲਾ ਉਹ ਡਾਇਲ ਗੋਲ ਕੀਪਰ ਮਾਦੀ ਵੀ ਲਿਆ ਤੇ ਹਾਂ ਮਾਦੀਆਂ ਨੇ ਜੋ ਕਾਫੀ ਉਹ ਗੋਲ ਵੀ ਕਰ ਦਿੱਤੀਆਂ ਨੇ ਉਹ ਇੱਕ ਗੋਲ ਕੀਪਰ ਮਾਦੀ ਉਹ ਪਕੜੀ ਜ਼ਰਾ ਉਹ ਮਾਸ਼ਾਅੱਲਾ ਅੱਛਾ ਇਹਨਾਂ ਦੇ ਸਾਈਜ਼ ਦੇ ਵਿੱਚ 19-20 ਨਹੀਂ ਆਈ ਕਿਸੇ 'ਚ ਨਹੀਂ ਆਈ ਸਾਈਜ਼ ਇੰਨੇ ਨੇ ਕਬੂਤਰ ਹੋਣ ਕਿੰਨੇ ਕਿੰਨੇ ਨਾਰਮਲ ਸਾਈਜ਼ਾਂ ਦੇ ਬਸ ਕਬੂਤਰ ਵੀ ਇੰਨੇ ਕੋਈ ਤਕਰੀਬਨ ਹੈਗੇ ਨੇ ਜ਼ਿਆਦਾ ਵੱਡੇ ਨਹੀਂ ਹੈਗੇ 9 ਇੰਚ ਦਾ ਕਬੂਤਰ ਹੋਏ ਹੋਰ ਕਬੂਤਰ ਵੀ ਲੈਣ ਹਾਏ ਤੁਸੀਂ ਵਾਕਈ ਸੀਤਾ ਮਾਰ ਕੇ ਵੀ ਹਿਸਾਬ ਲਾਇਆ ਹੈ ਇਹ ਮਾਦੀ ਗੋਲ ਕਰ ਦਿੱਤੀ ਹੈ ਸਾਨੂੰ ਬੜਾ ਮਜ਼ਾ ਆਉਂਦਾ ਸੀ ਮਾਦੀ ਦਾ ਮਾਦੀ ਜੀ ਹੁਣ ਤੁਹਾਨੂੰ ਤਾਂ ਪਤਾ ਨਾ ਫੜਕਾਂ ਕੀ ਸਨ ਹਾਂ ਬਸ ਸਾਡੇ ਨਸੀਬਾਂ 'ਚ ਨਹੀਂ ਆਇਆ ਹੁਣ ਪਾ ਸਕੇ ਅਤੇ ਉੱਧਰੋਂ ਅੱਲਾ ਦੇ ਗੁਣਾਂ ਦਾ ਮੈਂ ਕਿਹਾ ਸਾਡਾ ਕਬੂਤਰ ਨਹੀਂ ਕੱਟਦਾ ਕਬੂਤਰ ਨਹੀਂ ਸਾਡਾ ਕਬੂਤਰ ਕੱਟਿਆ ਵੀ ਕੋਈ ਨਹੀਂ ਅਤੇ ਇਹਨਾਂ ਦਾ ਮੌਕਾ ਵੀ ਨਹੀਂ ਆਇਆ ਉਹ ਸੱਤਵੀਂ ਅੱਛਾ ਇਸ ਮਾਦੀ ਦੀ ਵੀ ਮੌਕਾ ਨਹੀਂ ਆਇਆ ਹਾਂਜੀ ਲਓ ਜੀ ਦੋਸਤੋ ਤੁਸੀਂ ਇਹਦੇ ਰੰਗ ਤਾਂ ਵੇਖ ਲਓ ਔਰ ਅੱਜ ਦਾ ਮੌਸਮ ਵੀ ਬੜਾ ਪਿਆਰਾ ਬਣਿਆ ਆ ਕਬੂਤਰ ਆਪਣਾ ਪੂਰਾ ਸ਼ੋਅ ਕਰਾ ਰਿਹਾ ਨਾ ਧੁੱਪ ਹੈ ਨਾ ਛਾਂ ਹੀ ਹੈਗੀ ਹਲਕੀ ਧੁੱਪ ਨਿਕਲੀ ਇਹ ਮੌਸਮ ਸ਼ੋਕ ਲਈ ਬੜਾ ਬੈਸਟ ਹੈਗਾ ਮਾਸ਼ਾਅੱਲਾ ਹੱਡੀ ਜੋੜ ਨੂੰ ਬਹੁਤ ਗੌਰ ਕਰ ਰਹੇ ਮੈਂ ਤੁਹਾਨੂੰ ਕੀ ਕਿਹਾ ਕਿ ਕਬੂਤਰ ਨਾ ਜਿਹੜਾ ਉੱਡਦਾ ਹੋਏ ਨਾ ਉਹ ਆਪਣਾ ਬਾਪ ਦੱਸ ਦਿੰਦਾ ਉਹ ਜੋੜੇ ਵੀ ਪੈ ਜਾਂਦਾ ਉਹਦਾ ਸਵਾਦ ਹੀ ਘੋਰ ਹੁੰਦਾ ਅੱਛਾ ਸਿਲੈਕਸ਼ਨ ਦੇ ਵਿੱਚ ਕਿਹੜਾ ਪਰਿੰਦਾ ਆਉਂਦਾ ਕਿ ਇਹ ਬਾਜ਼ੀ ਦੇ ਲਾਇਕ ਹੈਗਾ ਤੁਹਾਡੇ ਮੁਤਾਬਿਕ ਕਿ ਮੇਰੀ ਪਰਫੈਕਟ ਸਿਲੈਕਸ਼ਨ ਹੈ ਹੈਗੀ ਜਿਹੜਾ ਫੜਕ ਟੂ ਫੜਕ ਆਪਣੀ ਜਗ੍ਹਾ 'ਤੇ ਬਹਿ ਰਿਹਾ ਹੋਵੇ ਅਗਰ ਇੱਕ ਵਜੇ ਬਹਿ ਰਿਹਾ ਤਾਂ ਇੱਕ ਵਜੇ ਬੈਠਾ ਇੱਕ ਵਜੇ ਬਹਿ ਰਿਹਾ ਐ ਨਹੀਂ ਇੱਕ ਵਜੇ ਬਹਿ ਰਿਹਾ ਤਾਂ 10 ਵਜੇ ਬਹਿਜੇ ਤੇ ਆਪਣੇ 9 ਵਜੇ ਬਹਿਜੇ ਜਿਹੜਾ ਆਪਣੀ ਜਗ੍ਹਾ 'ਤੇ ਬਹਿੰਦਾ ਲਗਾ ਰਿਹਾ ਉਹੀ ਬੈਸਟ ਹੈ ਉਹੀ ਬੈਸਟ ਭਾਵੇਂ ਇੱਕ ਟਾਈਮ ਫੜਿਆ ਉਹਨੇ ਉੱਥੇ ਹੀ ਲਗਾ ਭਾਵੇਂ ਸੁਬਾਹ 10 ਵਜੇ ਵੀ ਬਹਿ ਰਿਹਾ ਹਾਂ ਭਾਵੇਂ ਸੁਬਾਹ 10 ਵਜੇ ਜਦੋਂ ਨਹੀਂ ਗਏ ਫਿਰ 10 ਵਜੇ ਵਾਲਾ ਵੀ ਕੰਮ ਗਦੇ ਨੂੰ ਵੀ ਪਿਓ ਹੀ ਗਿਆ ਹਾਂ ਸਹੀ ਗੱਲ ਹੈ ਵਾਹ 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 ਇਹ ਸਰ ਕਿਹੜਾ ਕਬੂਤਰ ਕਬੂਤਰੀ ਮਾਦੀ ਦੱਸੋ ਜ਼ਰਾ ਇਹ ਮਾਦੀ ਮੇਰੇ ਕਜ਼ਨ ਦੇ ਘਰ ਦੀ 39 ਨੰਬਰ ਇਹ ਵੀ ਚੰਗੀ ਫੜਕਾਂ ਦੇ ਰਹੀ ਸੀ 39 ਨੰਬਰ ਹਾਂਜੀ ਪਰ ਇਹਦੇ ਵੀ ਖਰਾਬ ਹੀ ਨੇ ਹਾਂਜੀ ਲੋ ਜੀ ਦੋਸਤੋ ਇਹ 39 ਨੰਬਰ ਮਾਦੀ ਔਰ ਜੋ ਸਿਲੇਬਸ ਇਹਨਾਂ ਦੇ ਕਬੂਤਰਾਂ ਦੇ ਵਿੱਚ ਨਜ਼ਰ ਆ ਰਿਹਾ ਸਾਰਿਆਂ 'ਚ ਸੇਮ ਹੀ ਹੈਗਾ ਮਾਸ਼ਾਅੱਲਾ ਲੈ ਆਓ ਬਰੀਡਰ ਲੈ ਆਓ
कबूतर कमजोर हो गए सन। पर खराब ने मैं पुट दित्तियां पर पुटाई लई कोई खास इकदामात करदे हो या सिर्फ जो खुराक दे विच ही रिपेयर हुंदा ओही करदे हो? ਹਰ ਪਟਾਈ ਅਸੀਂ ਤੁਹਾਨੂੰ ਦੱਸਿਆ ਤਾਂ ਹੈਗਾ ਘੋੜੇ ਪਾਈ ਦੇ ਨੇ, ਬਸ ਕਿਸੇ ਦਾ ਮਲਕਸ ਕਰ ਜਾਈਦੀ। ਓਹੋ ਹਾਂਜੀ ਸਰ, ਇਹ ਬਰੀਡਰ ਜੋੜਾ ਆਇਆ ਔਰ ਮੇਰਾ ਇੰਤਹਾਈ ਫੇਵਰੇਟ। ਇਹਨਾਂ ਦੀ ਡੈਜ਼ਿਗਨੇਸ਼ਨ ਦੱਸੋ ਕੀ ਹੈਗੀ? ਅਮੀਨ ਦੀਨ ਸਾਹਿਬ ਦੇ ਘਰ ਦੇ ਨੇ ਜੋੜਾ ਹੀ। ਹਾਂਜੀ ਵਾਹ ਜੀ ਮੀਆਂ ਸਾਹਿਬ ਕਮਾਲ। ਚਲਾ ਇੱਧਰ ਬੱਚੇ ਨੇ ਇਹਨਾਂ ਦੇ ਚੰਗੇ, ਹੁਣ ਪੁੱਟੇ ਨੇ चार के बच्चे ने पुटने नहीं सन लेकिन मैं चलो कुछ शुगल ही करांगे। सही गल है, चार के बच्चे सन इस जोड़े दे ना। ये ते आप बच्चियां अर्गे लग रहे ने। हां जी वाह वाह वाह। 41 नंबर है ना? हां जी 41 नंबर मान नर 10 नंबर वो भी 41 दे विच होई है। 41 10 लग रहा। हां जी 41 दे विच होई। लो ये दोस्तों इन्नी हैवी आती है चीज़ है ना, यह पूरा सीना ही आता और पिछों जा खत्म हो गया। यह क्वालिटी हैगी इस कबूतर के अंदर माशाल्लाह, और अच्छे हेड दे कबूतर ने जो चोई साहब वाले कबूतर से क्वालिटी हैगी। हेड नहीं आना है जल्दी छोटे आने, दरम्याने या वड्डे भी आए बड़े जबरदस्त ने जिस्म जो जिस्म ने ना गर्मी के जिस्म छातियां इन्हां दे वजूद गर्मी सहन वाले ने। हाँ जी सी वे लो अरब अमारात अगर शाम दियां परवाजां गईयां ते इन्हां कबूतरां दे बदौलत। हाँ जी हाँ जी हाँ जी हाँ जी हाँ जी। मैं तुहानूं अगे कहा जिथे चैंपियन होणगे अही कबूतर होणगे। माशाल्लाह यह पार वेखो क्या बात, तुसीं गंढ वेखो किड्डी बारीक गंढ है। फस्ट टाइम अगर फ्लैक्सीबिलिटी की समझ नहीं ना आ रही तो बरीक गंढ तो भी फ्लैक्सीबल कबूतर का पता लग जाता। नहीं सर जी बिल्कुल सही, क्योंकि जो गंढ मोटी हार्ड हो जाए ना कबूतर ओबियसली हार्ड हो जाता। माशाल्लाह जी यार कैसा हुसन का शहजादा है माशाल्लाह। हाँ जी नवी भाई ऐसे दी माती जी उमर यार वाह वाह बड़ा कबूतर नहीं है, बड़ा कबूतर साथ साथ जो माती लगी हुई है माती उस तो भी ब्लाक ब्रीक वो उसका शो करा देगा। लो ये दोस्तों माती भी बड़ी बड़ी है जी माशाल्लाह जी, उन जी छोटी लेकिन अपनी खसलत से बड़ी बड़ी। किन्ने कु जोड़े रखे होंगे तुसी? 15 को है बस ਇਹ ਬੱਚੇ ਨੇ ਜਾਂ ਮੇਰੇ ਕਜ਼ਨ ਵਾਲੇ ਬੱਚੇ ਆਉਂਦੇ ਨੇ ਬਸ ਇਹੀ ਇਹਨੀ ਕਬੂਤਰਾਂ ਦਾ ਸ਼ੋਰ ਕਰੀਦਾ ਹੋਰ ਕੋਈ ਨਹੀਂ। ਬਹੁਤ ਥੋੜ੍ਹੇ ਜਿਹੇ ਕਬੂਤਰ ਰੱਖ ਕੇ ਪੂਰੇ ਲਾਹੌਰ ਨਾਲ ਉੱਡੀ ਜਾਣਾ। ਇਹੀ ਜੋੜੇ ਨੇ, ਇਹੀ ਜੋੜੇ ਸਿਲੈਕਟਡ ਜੋੜੇ ਨੇ, ਇਹਨਾਂ ਦੇ ਬੱਚੇ ਉੱਡਦੇ ਨੇ। ਇਹ ਪਟਾਈ ਜਾ ਕੇ ਨੇ ਤੁਹਾਨੂੰ ਇਹਨਾਂ ਦਾ ਸ਼ੋਰ ਕਰਾਉਂਦੇ, ਤੁਸੀਂ ਕਹਿੰਦੇ ਕਿ ਇਹੋ ਹੀ ਕਬੂਤਰ ਨੇ ਯਾਰ। ਵਾਹ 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 ਮਾਸ਼ਾਅੱਲਾ ਜੀ। ਲੋਏ ਦੋਸਤੋ ਮਾਤੀ ਵੇਖੋ ਕੀ ਦੁਹਾਈ ਦੀ ਮਾਤੀ ਹੈ। क्या कुंदा लगा यार माशाल्लाह, बहुत ही आलीशान बहुत ही आलीशान। ऐसा वजूद है ना, हार्ड भी है सॉफ्ट भी है लचक वाला भी है माशाल्लाह। बहुत मजेदार माती है और जोर सारे कबूतरां दे बंद ने।
ਮਾਦੀ ਵੀ ਇਹਦੇ ਅੰਦਰ ਜੋੜ ਬੰਦ ਹੈ। ਹਾਂਜੀ ਨਵੀਂ ਬਾਈ ਕਬੂਤਰ ਦਾ ਸ਼ੋਅ ਕਰੋ। ਅੱਛਾ ਜੀ ਇਸ ਕਬੂਤਰ ਦਾ ਸ਼ੋਅ ਕਰੋ। ਮੇਰਾ ਕਬੂਤਰ ਇੱਥੇ ਉੱਡਦਾ ਸੀ, ਕਹਿੰਦੀ ਮੈਂ ਜੋੜੇ ਪੈਰ ਟਿੱਕੇ ਖਾਣ ਦੇ ਨਾਲ ਹੀ। ਇਹ ਕਿਹੜਾ ਕਬੂਤਰ ਹੈ ਜੀ, ਬਰੀਡ ਵਾਈਜ਼ ਕੀ ਗੱਲ ਆਏਗਾ? ਡੈਡੀ ਕਬੂਤਰ ਇਹ ਚੋਇਸਾਂ ਵਾਲੇ ਕਬੂਤਰਾਂ 'ਚ ਹੀ ਆਏਗਾ। ਹਾਂਜੀ ਵਾਹ। ਇਹ ਮੇਰੇ ਕੋਲ ਇੱਥੇ ਕਬੂਤਰ ਉੱਡਿਆ ਅਤੇ ਨੋਨ ਸਟਾਪ ਹੀ ਉੱਡਿਆ। ਅੱਛਾ ਘਰ ਬਹਿ ਜਾਂਦੇ ਸਨ ਅਤੇ ਘਰ ਨਹੀਂ ਸੀ ਬਹਿੰਦਾ, ਬੜੀ ਬੜੀ ਗਰਮੀ 'ਚ ਰਾਤ ਰਹਿ ਜਾਂਦਾ ਸੀ। ਅੱਛਾ ਹੱਡ ਵੇਖ ਲਓ ਅਤੇ ਛੂਤ ਵੇਖ ਲਓ। ਆਹੋ ਸਾਈਜ਼ ਦਾ ਵੱਡਾ ਕਬੂਤਰ ਹੈਗਾ। ਅੱਛਾ ਹੈ ਬੜਾ ਮਜ਼ਬੂਤ, ਰਾਤ ਰਹਿ ਜਾਂਦਾ ਸੀ ਕਬੂਤਰ ਜੋੜਿਆਂ ਲੈਂਦਾ। ਤਿੰਨ ਜੋੜਿਆਂ 'ਚ ਲੈ ਆਇਓ ਲੋ ਜੀ ਦੋਸਤੋ, ਬੜਾ ਹੀ ਅਜੂਬਾ ਕਬੂਤਰ ਹੈਗਾ ਮਾਸ਼ਾਅੱਲਾ, ਬਹੁਤ ਅਜੂਬਾ ਕਬੂਤਰ ਹੈਗਾ। ਹੈਗਾ ਵੀ ਚੋਇਸਾ ਵਾਲਾ ਲੇਕਿਨ ਸਾਈਜ਼ ਵੱਡਾ ਹੈਗਾ ਇਹਦਾ ਮਾਸ਼ਾਅੱਲਾ, ਅਜਬ ਕਬੂਤਰ ਹੈਗਾ। ਇਹਦਾ ਮਾਂ ਪਿਓ ਮੇਰੇ ਕੋਲ ਮਰ ਗਏ, ਇੰਨਾ ਗੂੜਾ ਨਹੀਂ ਸੀ, ਕਲਸਾ ਗਲਦੁੰਬਾ ਹੀ ਸੀ ਅਤੇ ਹੁਣ ਛਾਪੇ ਛੁਪੇ ਇੰਨੇ ਕਰ ਗਏ ਆਪਣੇ ਦੇ। ਹੋਰ ਉਸਤਾਦ ਹੋਰ ਦੱਸਦੇ ਨੇ ਕਿ ਉਹ ਤਾਂ ਘਰ ਬਹਿ ਜਾਂਦੇ ਸੀ, ਘਰ ਨਹੀਂ ਸੀ ਬਹਿੰਦਾ ਹੁੰਦਾ, ਐਸਾ ਜ਼ਾਲਮ ਸੀ। ਮਾਸ਼ਾਅੱਲਾ ਰੈੱਡ ਸ਼ੇਪ ਵੀ ਨਾਲ ਦੇਖੋ। ਪੰਦਰਾਂ ਜੋੜੇ ਵੀ ਕੱਢ ਕੱਢ ਕੇ ਰੱਖੇ ਜੇ। ਅੱਛਾ ਪੰਜਾਂ ਜੋੜਿਆਂ ਚੋਂ ਪੂਰੇ ਕਰਨ ਲੱਗੇ ਉਮਰ ਬੀਤ ਜਾਏਗੀ, ਲੇਕਿਨ ਆਪਣੇ ਨੂੰ ਤਾਂ ਪੂਰੇ ਹੀ ਰੱਖੇ ਨੇ। ਸਹੀ ਵਾਹ ਯਾਰ ਕਿਆ ਕੁੰਦਾ ਲੱਗਾ ਆ। ਉਮਰ ਢਿੱਲ ਭਰਾ ਕਬੂਤਰ ਉਸਕੇ ਸਾਥ ਜੋ ਮਾਦੀ ਨਹੀਂ ਹੈ, ਕਿੱਡਾ ਵੱਡਾ ਕਬੂਤਰ ਹੈ ਇਹਦੇ ਔਰ ਕਾਲੇ ਪੰਖਾਂ ਵਾਲਾ ਕਬੂਤਰ ਨਹੀਂ ਵੇਖੋ ਕਿੱਡੀ ਬਾਰੀਕ ਦਮਚੀ ਦਾ ਕਬੂਤਰ ਹੈ, ਬਰੀਕ ਤੇ ਲੰਮੀਆਂ ਨਲੀਆਂ। ਔਰ ਗੁਸੈਲ ਵੀ ਹੈਗਾ, ਗੁੱਸਾ ਬੜਾ ਕਰਦਾ, ਮੁੰਡੇ ਦਾ ਕਲਰ ਹੀ ਬਹੁਤ ਪਸੰਦ ਆਇਆ। ਅੱਛਾ ਇਹਨਾਂ ਦੇ ਕਬੂਤਰਾਂ ਦੇ ਵਿੱਚ ਜੋੜਿਆਂ ਦੀ ਜੋੜਾਂ ਦੀ ਖਰਾਬੀ ਨਹੀਂ ਆਈ, ਅਕਸਰ ਹੁੰਦਾ ਨਾ ਕੋਈ ਇੱਕ ਅੱਧਾ ਕਬੂਤਰ ਜੋੜਾਂ ਦਾ ਮਾਠਾ ਆ ਹੀ ਜਾਂਦਾ, ਲੇਕਿਨ ਕੋਈ ਵੀ ਜੋੜਾਂ ਦਾ ਮਾਠਾ ਨਹੀਂ ਆਇਆ। ਮਾਸ਼ਾਅੱਲਾ ਐ ਮਾਦੀ ਲਾਈ ਕਿਆ ਜੋੜਾ ਬਣਾਇਆ ਜੀ, ਵਾਹ ਕਿੱਡਾ ਕੱਦਾਵਰ ਕਬੂਤਰ ਇਹਦੇ ਮਾਦੀ ਵੇਖੋ ਕੀ ਲਾਈ ਉਹਨੇ। ਇਸ ਜੋੜੇ ਦਾ ਆਪਣਾ ਕੀ ਰਿਜ਼ਲਟ ਹੈ ਪਰਸਨਲ? ਇਹਦੇ ਵੀ ਬੱਚੇ ਪਟਾਈ 'ਚ ਨੇ, ਇਹਦੀ ਇਹ ਹੁਣ ਇਹਦੀ ਧੀ ਪਟਾਈ ਦੇ ਵਿੱਚ, ਇਹਦੀ ਧੀ ਉੱਡਦੀ ਪਈ ਸੀ ਬਾਜ਼ੀਆਂ ਦੇ ਵਿੱਚ, ਇਹਦੀ ਇਸ ਮਾਦੀ ਦੀ ਧੀ ਮੇਰੇ ਨਾ ਪਿੱਛੇ ਨਾ ਹੁਣ ਬਾਜ਼ੀਆਂ ਦੇ ਦੌਰਾਨ ਜੋੜਿਆਂ 'ਚ ਵਾਇਰਸ ਆ ਗਿਆ ਸੀ ਬੜਾ ਜ਼ਬਰਦਸਤ ਕਿਸਮ ਦਾ, ਮੈਂ ਤਾਂ ਉੱਧਰ ਜਾਂਦੇ ਨਹੀਂ ਸੀ, ਉਮਰ ਹੀ ਦਾਣਾ ਪਾਣੀ ਪਾਉਂਦਾ ਸੀ ਉੱਧਰ ਨਾ, ਅਤੇ ਬੜੇ ਅੱਛੇ ਕਬੂਤਰ ਵਿੱਚੋਂ ਨਾ ਪੱਠੀਆਂ ਪੱਠੇ ਸਨ ਇਹਨਾਂ ਦੇ ਧੀਆਂ ਪੁੱਤਰ, ਇਹ ਵੱਡੀ ਮਾਦੀ ਹੈ ਬਚ ਗਈ, ਧੀਆਂ ਪੁੱਤਰ ਮਰ ਗਏ ਨੇ। ਲੋ ਜੀ ਦੇਖੋ ਕਿਵੇਂ ਉਹਨੇ ਆਪਣੇ ਪੰਜੇ ਉੱਥੇ ਸਟਿਲ ਕੀਤੇ ਆ ਪੁਆਇੰਟਾਂ ਦੇ ਵਿੱਚ। ਮੇਰੇ ਸ਼ੌਕ ਦੀ ਇਕੱਲੀ ਕਬੂਤਰੀ ਹੈ ਇਹ ਜਿੱਥੇ ਮੈਨੂੰ ਸ਼ੌਕ ਹੈ। ਜਿਹੜੇ ਤੁਹਾਡੇ ਸ਼ੌਕ ਦੀ ਉਹਦੀ ਕੀ ਵਜ੍ਹਾ? ਬਸ ਹੈ ਇੱਕ ਕੋਈ ਯਾਦ ਹੋਏਗੀ ਇਹਦੇ ਨਾਲ ਮੁਨਸਲਿਕ, ਯਾਦਗੀਰੀ ਇਹਦੇ ਨਾਲ ਜੁੜੀ ਹੈ ਬਸ, ਦੱਸਣ ਵਾਲੀ ਨਹੀਂ। ਨਹੀਂ ਨਹੀਂ ਦੱਸਣ ਵਾਲੀ ਅੱਲਾ ਮਾਂ ਉਹ ਨਹੀਂ ਗੱਲ ਗਈ, ਵੈਸੇ ਮੈਨੂੰ ਸ਼ੌਕ ਹੀ ਆਉਣਾ ਹੁਣ ਦੇਖੋ ਇਹ ਵੀ ਤਾਂ ਕਬੂਤਰ ਉਹੀ ਨੇ, ਹਾਂ ਇਹ ਵੀ ਉਹੀ ਕਬੂਤਰ ਹੀ ਨੇ। ਉਹ ਕਿਸ ਵਜ੍ਹਾ ਤੋਂ ਇੰਨੀ ਖਾਸ ਹੈ? ਉਹ ਵੈਸੇ ਜ਼ਰਾ ਪੁਰਾਣੇ ਕਬੂਤਰਾਂ ਚੋਂ, ਪੁਰਾਣੇ ਕਬੂਤਰਾਂ ਚੋਂ ਇਸ ਲਈ। ਵਾਹ ਜੀ ਵਾਹ। ਲਓ ਜੀ ਦੋਸਤੋ ਇੱਕ ਤੋਂ ਵੱਧ ਇੱਕ ਆ ਰਿਹਾ ਕਬੂਤਰ, ਇੱਕ ਤੋਂ ਵੱਧ ਇੱਕ ਕਬੂਤਰ ਆ ਰਿਹਾ ਮਾਸ਼ਾਅੱਲਾ। ਮਾਸ਼ਾਅੱਲਾ
ਅੱਖ ਦੇ ਵਿੱਚ ਡੋਰਾ ਲਾਜ਼ਮੀ ਹੈ ਟੈਡੀਆਂ ਦੇ। ਹਾਂਜੀ, ਡੋਰੇ ਦੇ ਬਗੈਰ ਤਾਂ ਕੰਮ ਨਹੀਂ ਨਾ ਹੈਗਾ। ਓਏ ਹੋਏ ਯਾਰ, ਕਿਆ ਪਾ ਰਿਹਾ ਗਿਆ, ਵਾਹ ਮਾਸ਼ਾਅੱਲਾ। ਅੱਛਾ, ਇਹਨਾਂ ਦੀ ਖੜਤਾਂ ਕਿਹੋ ਜਿਹੀਆਂ ਨੇ ਇਹ ਜਿਹੜੇ ਤੁਹਾਡੇ ਕੋਲ ਟੈਡੀ ਕਬੂਤਰ ਨੇ? ਕਿਸ ਕਿਸਮ ਦੇ ਖਲਾਉਂਦੇ ਨੇ? ਪੂਰੇ ਸੱਪਾਂ ਵਾਂਗੂ ਖਲਾਉਣਗੇ ਇਹ ਵੀ ਕਬੂਤਰ, ਜਿਵੇਂ ਪੂਰੇ ਆਕੜ ਕੇ ਉਹਦੇ ਆਕੜ ਕੇ ਖਲਾਉਂਦੇ ਨੇ। ਠੀਕ ਹੈ। ਇਹ ਨਾਰੇ ਨਹੀਂ ਨਹੀਂ ਭੈਣ ਭਰਾ ਨੇ। ਅੱਛਾ, ਭੈਣ ਭਰਾ ਨੇ, ਸਲਾਰਾ ਨਾਰਾ ਹੈਗਾ। ਇਹਨਾਂ ਦਾ ਮਾਂ ਪਿਓ ਵੀ ਮਰ ਗਿਆ ਜੀ? ਇਹਨਾਂ ਦੀ ਜਦੋਂ ਪਿੱਛੇ ਮੈਨੂੰ ਬਿਮਾਰੀ ਪਈ ਸੀ ਨਾ 2 ਸਾਲ ਪਿੱਛੇ, ਉਦੋਂ ਇਹਨਾਂ ਦੇ ਮਾਂ ਪਿਓ ਮਰੇ ਸਨ। ਹਾਂ, ਅੱਗੋਂ ਪੱਠੀਆਂ ਪੱਠੇ ਬਚ ਗਏ ਸੀ। ਇਹ ਮੇਰਾ ਦੋਸਤ ਹੈ ਇਮਰਾਨ, ਮੈਂ ਤੁਹਾਨੂੰ ਕਿਸੇ ਟਾਈਮ ਸ਼ੋਅ ਕਰਵਾਵਾਂਗਾ ਇਹਦੇ ਘਰ। ਮੈਂ ਉਹਦੇ ਕੋਲ ਲਿੱਤੇ ਨੇ ਕਬੂਤਰ ਸਾਰੇ ਉੱਧਰੋਂ ਹੀ ਆਏ। ਹਾਂਜੀ, ਦੋਸਤ ਮੁੰਡਾ ਇਮਰਾਨ, ਤੁਹਾਨੂੰ ਬੜਾ ਮਜ਼ਾ ਆਏਗਾ ਸ਼ੌਕ ਦਾ ਨਾ। ਸਾਡੇ ਕੋਲ ਇਹੀ ਕਬੂਤਰ ਨੇ, ਅਸੀਂ ਇਹ ਕਬੂਤਰਾਂ ਨਾਲ ਹੀ ਇਹ ਜਿਹੀਆਂ ਮਾਦੀਆਂ ਤੁਸੀਂ ਦੇਖੀਆਂ, ਜੇ ਕਿਧਰੇ ਨਾ ਕਿਧਰੇ ਆਪਣੇ ਇਹਨਾਂ ਕਬੂਤਰਾਂ ਦਾ ਪਰ ਹੈਗਾ। ਠੀਕ ਠੀਕ ਠੀਕ, ਵਾਹ ਦੋਸਤੋ, ਅਖੀਰ ਸਲਾਰਾ ਕਬੂਤਰ ਹੈਗਾ। ਬੜੀ ਮਾਦੀ ਚੋਂ ਅਸੀਂ ਲੈ ਕੇ ਨਹੀਂ ਆਏ ਸੀ, ਬੜੀ ਮਾਦੀ ਲਾਈ ਜਾਂਦਾ। ਜੋ ਐਂਡ ਤੇ ਆਉਂਦਾ ਨਾ, ਉਹ ਇਹ ਕਬੂਤਰ ਹੈਗਾ, ਬਹੁਤ ਵੱਡਾ ਕਬੂਤਰ ਹੈਗਾ ਮਾਸ਼ਾਅੱਲਾ। ਮੇਨ ਹਰੀਫ ਤੁਹਾਡੇ ਕਿਹੜੇ ਹੈਗੇ ਨੇ ਜਿਨ੍ਹਾਂ ਨੇ ਹਰ ਸਾਲ ਉੱਡਣਾ ਹੀ ਉੱਡਣਾ? ਮੈਂ ਬਾਜ਼ੀਆਂ ਲਾਉਂਦੇ ਨਹੀਂ ਸੀ ਸਰਕਾਰ, ਮੈਂ ਤਾਂ ਬਾਜ਼ੀਆਂ ਲਾਈਆਂ ਪਹਿਲੀ ਦਫਾ ਨੇ ਹੁਣ। ਇਸ ਤੋਂ ਪਹਿਲੇ ਜਾਂ ਗੁਲਸ਼ਨ ਆ ਵੀ ਉੱਥੇ ਬਾਜ਼ੀਆਂ ਖੇਡਦਾ ਸੀ, ਲੱਲੂ ਨੰਬਰਦਾਰ ਹੋਣ ਵਾਲਾ ਜਨਮ ਸਿੰਘ ਕਰੇ ਫੋਤ ਹੋ ਗਿਆ, ਉਹਨਾਂ ਨਾਲ ਖੇਡਦਾ ਸੀ। ਮੈਂ ਤਾਂ ਕੱਪਾਂ 'ਚ ਸ਼ੁਗਲ ਕਰਦਾ ਸੀ, ਅਤੇ ਮੈਨੂੰ ਤਾਂ ਇਸ ਦਫਾ ਆਇਆ ਨੇ ਬਾਜ਼ੀਆਂ ਦੇ ਵਿੱਚ, ਇਸ ਦਫਾ ਪਹਿਲਾਂ ਇਸ ਦਫਾ ਹੀ ਆਏ ਹਾਂ। ਅੱਛਾ, ਤੁਸੀਂ ਜ਼ਰਾ ਕੱਪਾਂ ਟੂਰਨਾਮੈਂਟਾਂ ਦੇ ਸ਼ੌਕੀਨ ਹੈਗੇ? ਹਾਂਜੀ ਯਾਰ, ਵਾਹ ਬਹੁਤ ਅਲੱਗ ਕਬੂਤਰ ਹੈਗਾ ਮਾਸ਼ਾਅੱਲਾ। ਹਾਂਜੀ ਸਰ, ਯਾਰ ਉਹ ਟਿੱਕੇ ਖਾਂ ਵੀ ਸਾਨੂੰ ਵਹਾ ਦਿਓ। ਟਿੱਕੇ ਖਾਂ ਲਾਈ ਜ਼ਰਾ, ਐਸੇ ਦੀ ਮਾਦੀ ਜੀ? ਇਹ ਇੱਕੋ ਹੀ ਬਲੱਡ ਲਾਈਨ ਹੈਗੀ ਹੈ ਸਾਰੀ। ਨਹੀਂ ਨਹੀਂ, ਮਾਦੀ ਪੁੱਛ ਰਹੇ ਹਾਂ, ਇਹਦੇ ਨਾਲ ਲੱਗੀ? ਇਹ ਮਾਦੀ ਕਿਸੇ ਹੋਰ ਨਾਲ ਲੱਗੀ ਹੈ, ਉਹ ਵੀ ਟੈਡੀ ਕਬੂਤਰ ਹੀ ਹੈ ਇਹਦੇ ਨਾਲ ਲੱਗੀ। ਵਾਹ ਦੋਸਤੋ, ਬੜੇ ਅੱਛੇ ਸੀਨੇ ਦੀ ਮਾਦੀ ਹੈਗੀ, ਮਾਦੀਆਂ ਦੇ ਵਿੱਚ ਇਹੋ ਜਿਹਾ ਸੀਨਾ ਘੱਟ ਹੁੰਦਾ। ਬੁਢਾਪੇ ਵੱਲ ਜਾ ਕੇ ਅੱਖਾਂ ਨੀਲੀਆਂ ਕਰ ਜਾਣਗੇ, 3 ਸਾਲਾਂ ਬਾਅਦ ਆਪਣੀਆਂ ਅੱਖਾਂ ਵੀ ਚੇਂਜ ਕਰਨਗੇ। ਉਮਰ ਉਹ ਕਬੂਤਰ ਲਾਈ ਢਿੱਲ ਪਰਾ, ਉਹ ਦੂਸਰਾ ਉਹ ਬੜਾ ਕਬੂਤਰ ਜਿਸਕੀ ਛੋਟੀ ਟੈਡ ਨਹੀਂ ਉੜਦੀ ਸੀ, ਉਹ ਢਿੱਲ ਪਰਾ ਉਹ ਛੋਟੀ ਟੈਡ ਜੋ ਉਸਕਾ ਬਾਪ। ਮਾਸ਼ਾਅੱਲਾ, ਇਸ ਮਾਦੀ ਦਾ ਕੀ ਰਿਜ਼ਲਟ ਹੈ ਜੀ? ਐਂ ਨਾ ਹੁਣ ਪਟਾਈ ਜਾਏ ਨੇ, ਤੁਹਾਨੂੰ ਮੈਂ ਦਹਾਂਦਾ ਦੂਰਾਂ ਧੀਆਂ ਪੁੱਤ ਸਾਰਿਆਂ ਦੇ ਹੀ ਗਏ ਨੇ ਇੱਥੇ। ਅੱਛਾ, ਪੁੱਟ ਦਿੱਤੇ ਨੇ ਮੈਂ। ਸਾਰਿਆਂ ਦੀ ਇੱਕ ਦਫ਼ਾ ਜ਼ਰਾ ਦੁਬਾਰਾ ਤੁਸੀਂ ਇਹਦੀ ਡੈਜ਼ਿਗਨੇਸ਼ਨ ਦੱਸੋ, ਕੰਟੀਨਿਊ 5 ਸਾਲ ਤੁਹਾਡੇ ਕੋਲ ਆ। ਔਰ ਇਸ ਕਬੂਤਰਾਂ ਦੇ ਵਿੱਚ ਜਿੰਨੇ ਕੱਪਾਂ ਦਾ ਕਰਦਾਰ ਅਸੀਂ ਕਬੂਤਰ ਨੇ ਅਦਾ ਕੀਤਾ, ਜਾਂ ਇੰਨੇ ਜਾਂ 50 ਨੰਬਰ ਕਬੂਤਰ ਹੈ, ਇਹ ਮੇਰੇ ਕਜ਼ਨ ਮੁਜਾਹਦ ਦੇ ਘਰ ਦੇ ਕਬੂਤਰ ਨੇ ਅਸੂਲੀ ਤੌਰ 'ਤੇ। ਇਹ ਟਿੱਕੇ ਖਾਂ ਕਬੂਤਰ 5 ਸਾਲ ਦੇ ਇੱਥੇ ਉੱਡਿਆ, ਅਤੇ ਮੇਰੇ ਹਿਸਾਬ ਨਾਲ ਕੋਈ 60-70 ਮੋਹਰਾਂ ਨੇ ਖਾਧੀਆਂ ਹੁੰਦੀਆਂ, ਕਿੱਧਰੇ ਨਹੀਂ ਗਈਆਂ। ਅਤੇ ਚਲੋ ਯਾਰ 50 ਲਾ ਲਓ, ਬਹੁਤਾ ਵਧਾਓ ਨਾ, ਇੰਨੀਆਂ ਮੋਹਰਾਂ ਨੇ 5 ਸਾਲਾਂ 'ਚ ਖਾਧੀਆਂ ਨੇ, ਡਬਲਾਂ ਵੀ ਖਾ, ਡਬਲ ਮੋਹਰਾਂ ਵੀ ਖਾਂਦਾ ਰਿਹਾ, ਜਦੋਂ ਡਬਲ ਦੀ ਮੋਹਰ ਲੱਗੀ ਇਹਨੂੰ ਵੀ ਲੱਗੀ, ਬਹਾਦਰ ਇਹੀ ਹੁੰਦਾ। ਹਾਂਜੀ, ਅਤੇ ਬੈਠਾ 5 ਵਜੇ ਤੋਂ ਬਾਅਦ ਹੀ ਹੈ, 6 ਵਜੇ ਤੋਂ ਬਾਅਦ ਹੀ ਹੈ। ਵਾਹ, ਸਿਰਫ ਪਰ ਜਾਇਆ ਹੁੰਦੀ ਹੈ ਇਹਦੇ, ਅੱਜ ਤੱਕ ਸਾਡੇ ਕੋਲ ਉਹਦੇ ਜਾ ਕੇ ਦੇਖ ਲਓ, ਕੋਈ ਪੱਠੀ ਪੱਠਾ ਵੀ ਜਵਾਨ ਹੋਏ ਨਾ, ਅਸੀਂ ਉਹਨੂੰ ਰੋਕਦੇ ਨਹੀਂ, ਅਸੀਂ ਤਾਂ ਬਾਹਰ ਹੀ ਛੱਡਦੇ ਹਾਂ, ਮੈਦਾਨ 'ਚ ਲਿਆਉਂਦੇ ਹਾਂ। ਜਿਹੜਾ ਨੌਵਾਂ ਪਰ ਜਾਇਆ ਖਰਾਬ, ਇਹਦੇ ਇੱਕ ਪਹਿਲੇ ਪਰ ਖਰਾਬ ਸੀ, ਇਹਨੇ ਜੇਠ 'ਚ ਇਸ ਦਫਾ ਉੱਡਣਾ ਸੀ, ਇਹਨੂੰ ਬਾਜ਼ੀਆਂ ਲੱਗਣ ਤੋਂ ਬਾਅਦ ਇਹਨੂੰ ਉੱਥੇ ਜੋੜਿਆਂ 'ਚ ਪਿਆ ਸੀ, ਲੇਕਿਨ ਇਹਨੂੰ ਪਟਾਈ ਦੇ ਦਿੱਤੀ ਸੀ, ਇਹਨੇ ਇੱਕ ਝੋਲ ਪਾ ਲਈ ਸੀ ਜਿਹਦੇ 'ਚ ਇਹਦੀ ਧੀ ਇਹ ਤੁਹਾਨੂੰ ਜੋਨਸਰੀ ਦਿਖਾਈ ਹੈ, ਇੱਕੋ ਹੀ ਝੋਲ ਇਹਨੇ ਪਾਸੇ ਸੀ। ਉਸ ਤੋਂ ਬਾਅਦ ਹਲੇ ਤੀਕਰ ਸਿਰਫ ਇੱਧਰ ਲੈਣ ਦਾ, ਇਹਨੂੰ ਇੱਧਰ ਲਿਆ ਕੇ ਇਹਨੂੰ ਪਟਾਈ ਦਿੱਤੀ, ਪਟਾਈ ਲਿਆ ਦੇ ਕੇ, ਅਤੇ ਇਹਨੇ ਦੂਜਾ ਪਰ ਵੀ ਆਪਣਾ ਖਰਾਬ ਕਰ ਲਿਆ, ਇੱਕ ਪਹਿਲੇ ਪਰ ਇਹਦਾ ਖਰਾਬ ਸੀ, ਇਹਨੇ ਇੱਕ ਹੋਰ ਖਰਾਬ ਕਰ ਲਿਆ। ਮੈਂ ਕਿਹਾ ਹੁਣ 8ਵਾਂ ਤੇ 9ਵਾਂ ਨਹੀਂ ਹੈਗਾ, 8ਵਾਂ ਤੇ 9ਵਾਂ ਨਹੀਂ। ਹਾਂ, ਇੱਕ ਪਰ ਨਾ ਹੁੰਦੀ ਵੈ ਤਾਂ ਬਹੁਤ ਆਊਟਸਟੈਂਡਰ ਉੱਡਦਾ ਰਿਹਾ।
लोई एक पर ना होने बावजूद आउटस्टैंडिंग उड़ता है, लेकिन इस साल इन्हें दूसरा भी खराब कर लेता। पर वैसे आ तो जाता वह कहते सूई मार के विच तेल भर यार बड़ा कुछ किया जी उस दौरान ए बहुत कुछ किया जीरा कबूतर है और जीरे कबूतर पसंद नहीं किया जाता बेसिकली मामदीन कबूतर है। अच्छा मामदीन है मामदीन कबूतर है मामदीन कबूतर जीरे कड़ते हैं मामदीन कबूतर है बैग तो माम नहीं साढ़े लोग नहीं ना पसंद करते जीरे कबूतर लेकिन ਤੁਸੀਂ ਵੇਖ ਲਓ ਕਿ 90% ਕੱਪ ਇੰਨੇ ਜਿਤਾਏ ਨੇ। ਮੈਂ ਕਹਿੰਦਾ ਕਿ ਕਰਮਾ ਦਾ ਜਿਸ ਦਿਨ ਉੱਤੇ ਹੋਇਆ ਤਾਂ ਰਾਤ ਵੀ ਨਹੀਂ ਗੱਜੀ ਨਹੀਂ ਰਿਹਾ ਜੇ ਕਦੀ ਰਾਤ ਵੀ ਨਹੀਂ ਰਿਹਾ ਜੇ। ਅੱਛਾ ਜੀ ਸ਼ਾਮ ਨੂੰ ਘਰ ਹੀ ਵੜਿਆ ਘਰ। ਵਾਹ ਵਾਹ ਮੈਂ ਕਹਿੰਦਾ ਕਦੀ ਭੌਂਕ ਨਹੀਂ ਬੈਠਾ ਜੇ 10 ਵਜੇ ਨਹੀਂ ਬੈਠਾ 11 ਵਜੇ ਨਹੀਂ ਬੈਠਾ 12 ਵਜੇ ਨਹੀਂ ਬੈਠਾ 2 ਵਜੇ ਵੀ ਨਹੀਂ ਬੈਠਾ 3 ਵਜੇ ਵੀ ਨਹੀਂ ਬੈਠਾ ਜਾਓ ਯਾਰ ਮੈਂ ਐਸੀ ਦੇਖੀ ਸੀ ਕਸਮ ਖਾ ਸਕਦਾ ਬੈਠੇ ਹੀ ਪਿਛਲੇ ਟਾਈਮ ਜਦੋਂ ਬੈਠਾ। ਵਾਹ ਲੋ ਜੀ ਇਹ 2 ਪਾਰਨ ਦੇ ਜਾਏ ਹੋਏ ਬੜੇ ਇਹਨਾਂ ਨੇ ਤੁਸੀਂ ਦੱਸ ਰਹੇ ਹੋ ਕੀਤੇ ਨੇ ਟਸ਼ਨ ਲੇਕਿਨ ਨਹੀਂ ਆਏ। ਸਮਾਰਟ ਆ ਕਬੂਤਰ ਹੈਗਾ ਲੈਂਥ ਦਾ ਅੱਛਾ ਲੇਕਿਨ ਗੋਸ਼ਖੋਰਾ ਨਹੀਂ ਹੈ ਬਿਲਕੁਲ ਸਮਾਰਟ ਹੈਗਾ। ਨਲੀਆਂ ਵੇਖ ਰਹੇ ਹੋ ਨਾ ਪਤਲੀਆਂ ਪਤਲੀਆਂ ਲੰਮੀਆਂ ਲੰਮੀਆਂ ਮਾਸ਼ਾ ਟਿੱਕੇ ਖਾਂ ਨਾ ਬੜਾ ਮਜ਼ੇਦਾਰ ਹੈ ਟਿੱਕੇ ਖਾਂ ਇਹ ਦੇਖੋ ਸੈੱਟ ਕੀਤਾ बीमारी पई सी बीमारी वाले पर ही आए इन कबूतर ठीक हो गया इन कबूतर भी ना कोई पर सही नहीं आए बीमारी वाले ही पर ने लेकिन जो समझते ने इन कबूतर सानू पता गया कबूतर की ने की वैरायटियां है सही गल दोस्तों। अच्छा उधर एक बच्चा पला है इसका काला सा सलारा सा वो लाल रहा बच्चा उधर बड़ा गुस्सैल है सारे दी अख च वेखो हल्की पिंकिश लाली गुलाबी डोरा लाल डोरा ऐ हुण डोरा हैगा बिल्कुल ही लाल रंग नूं बिल्कुल फिक्का कर दो ना तो ब्राउन या रंग बन जांदा वह वाजे इंज लगता जिवें ब्राउन है वो इंदी अख च डोरा हैगा। नहीं यार एक बड़ा उपर खड़ते वाला बच्चा खड़ा होगा क्या हो गया माशाल्लाह क्या बात पर अभी तरतीब नहीं खराब हुई बहुत अच्छे पर है ने पेपर बहुत अच्छे आ रहे ने तीलियां बरीक आ रही ने जोड़ बड़े मज़ेदार आ रहे ने बंद और दम वाली साइड ते लगे हुए ने सारे बरीक जोड़ा दे कबूतर ने वाह। हाँ जी सर लो जी बो जी ए शो करो ए पुत्र का भी शो कराने तुम तो बैठे हो ती बच्चे का शो करोगे ना लो जी मैं प्यो नू भी वेख राजी हो गया की बुला है दोस्तों ए पुराने कबूतर सन ना जेडे जो तुम देख रहे हो इस कलर च कबूतर सन अगो बदल गए साढ़े को इस कलर च कबूतर है लो जी दोस्तों जिन्हें अच्छे कबूतर होंगे ना कोई अच्छा जिन्हों कहा जाता कि बहुत अच्छा ढिल भरिया रखे है सिर्फ बच्चे ही पुराने कबूतर जो आए ए एक तुझे हले माधी छी है क्या क्या बात है दो भैन भरा नहीं आए सी माधी एक लगी है ठीक ठीक एक पुत्र निकलिया है बच्चा नखरे ना पाल आंडे फेरने पैदे ने लेकिन बच्चा फड़ोगे तेन शौक का मतलब दुनिया जे अगर अच्छे कबूतर ने ना तो मैनू मैं अपनी गल करांगा उन्होंने शुमार है माशाल्लाह।
अच्छा बड़े अच्छे नूरां दे मालिक है क्या कंट्रोल नूर ने इन्हां दे अभी वायरस चो बचे है हाँ जी वायरस से पिछे जेड़ दे दौरान बाजियां उड़ांदे हुई वायरस पे आई बड़ा जबरदस्त किस्म दा सारे पिछे पट्टियां पट्ठे सन काफी मर गए ने कैसी ब्रेक ब्रीक टेल है कबूतर यार बहुत बहुत उम्दा कबूतर है बहुत ही उम्दा माशाल्लाह है ना पट्ठा बच्चा जरा देखो जी वाह ये समान भी ग्राई करना नहीं होएगा सारे तो सेम ही प्यो बन गया ये तो लगता जिम्मे इंसान नहीं बन जाता इंसान कलर नहीं होता है ना वो बन गया वाह जी वाह बच्चा तो पटाई चाया है ऐसा ही पुत्र एक जेड़ चे थे मेरे को उड़ता पिया सी ਜਿਹੜਾ ਸਾਰੇ ਕਬੂਤਰਾਂ ਦੇ ਸਿਰ ਦੇ ਉੱਤੇ ਬਹਿ ਰਿਹਾ ਸੀ ਇਹਦਾ ਹੀ ਪੁੱਤਰ ਉੱਡਦਾ ਪਿਆ ਸੀ ਉਹ ਪਟਾਈ 'ਚ ਆ ਗਿਆ ਉਹ ਵੀ ਨਹੀਂ ਉੱਡਿਆ ਨਾ ਇਹ ਉੱਡਿਆ ਉਹ ਬਾਜ਼ੀਆਂ ਉਹ ਬਾਜ਼ੀਆਂ ਦੇ ਵਿੱਚ ਬੱਚਾ ਸੀ ਨਹੀਂ ਪਾਇਆ ਬਸ ਬੱਚਾ ਸਮਝ ਕੇ ਯਾਰ ਨਾਲ ਜੋੜਿਆ ਸੀ ਲੇਕਿਨ ਬੱਚਾ ਨਹੀਂ ਪਾਇਆ ਸੀ ਬਾਜ਼ੀ ਦੇ ਵਿੱਚ ਬਸ ਉਹਦੀ ਵਜ੍ਹਾ ਉੱਡਦਾ ਲਗਾ ਆਇਆ ਉਹ ਮਾਸ਼ਾ ਉਸਤਾਨ ਨੌਮੀ ਪੀ ਐਨ ਟੀ ਕੋ ਤਾਂ ਬਹੁਤ ਅਲੱਗ ਕਬੂਤਰ ਹੈ ਜੀਰੋ ਕਲੀ हाँ जी इंज तो ही पार होंगे है नौवा बड़ा उच्चा हों भी निकलिया हाँ जी यही पार है समान च बड़ा नाले रेंदे भी वेख लो उत्ते जा गया जोड़ लगे सर तुहानू बहुत बहुत मुबारक होवे सीजन दीआं खुशियां लई और नैक्सट सीजन वास्ते तुहानू गुड लक कहने आ बेस्ट विशेस देने आ लास्ट च एक मिठा जिहा पैगाम दे दो कबूतरबाज़ भाईआं वास्ते जो भी तुहाडे दिल च हैगा मिठा जिहा पैगाम है जी यार शौक जिहड़ा है प्यार नूं वधाउणा चाहीदा है इह जे कोई ना नहीं कोई लड़ाई झगड़ा नहीं हैगा दिल च गल्लां रखो हार जित ते फिर बननी होई है किसे ने इक ने हारना इक ने जितना है सही गल बस अना दा मसला ना अना दा मसला ना वाह जी वाह लो जी दोस्तों उम्मीद करना अच्छा शौक शिकार अज का इंटरव्यू भी तुम्हें पसंद आएगा मिलने नई वीडियो नए शौक के नाल खुदा हाफिज़।